ਦੇ ਵਿੱਚ ਲਿਜਾ ਕੇ ਜਾਂ ਪੁਲਿਸ ਸਟੇਸ਼ਨਾਂ ਦੇ ਵਿੱਚ ਲਿਜਾਂਦੇ ਆ, ਅਤੇ ਉਹ ਜਿਹੜੇ ਸ਼ਖਸ ਨੂੰ ਆਪਾਂ ਸੋਸ਼ਲ ਮੀਡੀਆ 'ਚ ਦੇਖ ਰਹੇ ਹਾਂ, ਅਤੇ ਉਹਨਾਂ ਨਾਲ ਅੱਜ ਸਾਡੀ ਆਵਾਜ਼ ਕੌਮ ਟੀ ਵੀ ਦੀ ਜਿਹੜੀ ਮੁਲਾਕਾਤ ਹੋਣ ਜਾ ਰਹੀ ਆ। ਮੇਰੀ ਮੁਰਾਦ ਆ ਹਰਨੇਕ ਸਿੰਘ। ਹਰਨੇਕ ਸਿੰਘ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਨਾਲ ਜੁੜੇ ਹੋਏ ਆ, ਅਤੇ ਹੁਣ ਸਾਡੇ ਨਾਲ ਪੰਜਾਬ ਦੇ ਵਿੱਚੋਂ ਜਿਹੜੇ ਆ ਲਾਈਵ ਗੱਲਬਾਤ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਹਰਨੇਕ ਸਿੰਘ ਜੀ, ਅਸੀਂ ਬਹੁਤ ਦਿਨਾਂ ਤੋਂ ਤੁਹਾਡੇ ਕਲਿੱਪ ਸੋਸ਼ਲ ਮੀਡੀਆ ਤੇ ਦੇਖ ਰਹੇ ਆ। ਕਦੇ ਤੁਸੀਂ ਸਬਜ਼ੀਆਂ ਚੱਕ ਕੇ ਬੈਂਕਾਂ ਨੂੰ ਲੈ ਜਾਂਦੇ ਆ, ਤੇ ਉੱਥੇ ਕਰਜ਼ਾ ਮੋੜ ਚੱਲ ਜਾਂਦੇ ਜੀ ਆਹ ਲਓ ਸਬਜ਼ੀਆਂ, ਤੇ ਕਦੇ ਤੁਸੀਂ ਮੰਡੀਆਂ ਚ ਬੱਕਰੀਆਂ ਰੇਹੜੀਆਂ ਲਾਉਣ ਲੱਗ ਗਏ, ਮਸਲਾ ਕੀ ਆ? ਮਸਲਾ ਇਹ ਆ ਜੀ ਕਿ ਅੱਜ ਜਿਹੜਾ ਪੰਜਾਬ ਦਾ ਕਿਸਾਨ ਇੱਕ ਖਾਸ ਮੋੜ ਤੇ ਆ ਕੇ ਖੜ ਗਿਆ। ਅੱਛਾ ਜੀ। ਕਿ ਹਾਲਤ ਸਾਡੀ ਤਾਂ ਬਹੁਤ ਲੰਮੇ ਸਮੇਂ ਤੋਂ ਮਾੜੀ ਸੀ, ਪਰ ਲੰਬੇ ਸਮੇਂ ਤੋਂ ਮਤਲਬ ਸਰਕਾਰਾਂ ਲੁਕੇ ਛੁਪੇ ਢੰਗ ਨਾਲ ਸਾਡੇ ਤੇ ਹਰ ਸਮੇਂ ਵੱਖਰੇ ਵੱਖਰੇ ਢੰਗ ਨਾਲ ਵਾਰ ਕਰਦੀਆਂ ਸੀ, ਸਾਡੇ ਹਿੱਤਾਂ ਨੂੰ ਠੇਸ ਪਹੁੰਚਾਉਂਦੀਆਂ ਸੀ। ਪਰ ਹੁਣ ਜਿਹੜਾ ਇਸ ਸਮੇਂ ਤੇ ਮਤਲਬ ਸਰਕਾਰ ਸ਼ਰੇਆਮ ਹੀ ਸਾਡੀ ਜਿਹਨੂੰ ਅਸੀਂ ਪੰਜਾਬੀ 'ਚ ਕਹਿ ਸਕੀਏ ਪਿੱਠ ਛੁਰਾ ਮਾਰਨ ਵਾਲੀ ਸਥਿਤੀ 'ਚ ਪਹੁੰਚ ਗਈ, ਔਰ ਅਸੀਂ ਇੱਕ ਖਾਸ ਮੋੜ ਤੇ ਐਸੇ ਤੇ ਪਹੁੰਚ ਗਏ ਕਿ ਸਾਨੂੰ ਇਹਦੇ ਤੋਂ ਬਿਨਾਂ ਹੁਣ ਕੋਈ ਹੋਰ ਰਾਹ ਮਿਲਿਆ ਨਹੀਂ। ਜਿਵੇਂ ਬੈਂਕਾਂ ਦਾ ਘਿਰਾਓ ਕਰਨਾ, ਬੈਂਕ ਮੁਲਾਜ਼ਮਾਂ ਦਾ ਘਿਰਾਓ ਕਰਨਾ, ਬੈਂਕਾਂ ਨੂੰ ਕਿਸ਼ਤਾਂ ਮੋੜ ਦਾ ਇੱਕ ਅਨੋਖਾ ਮਤਲਬ ਤਰੀਕਾ ਲੱਭਣਾ, ਸਬਜ਼ੀ ਮੰਡੀਆਂ 'ਚ ਹੁੰਦੀ ਲੁੱਟ ਨੂੰ ਲੋਕਾਂ 'ਚ ਉਜਾਗਰ ਕਰਨਾ, ਉਹਦੇ ਖਿਲਾਫ ਇੱਕ ਜਿਹੜੀ ਮੂਵਮੈਂਟ ਤਿਆਰ ਕਰਨਾ, ਔਰ ਲੋਕਾਂ ਨੂੰ ਖਿੱਚ ਕੇ ਮਤਲਬ ਸਿਰਫ ਮੰਡੀਆਂ 'ਚ ਲਟੀਚਣ ਨਾਲੋਂ ਵੱਧ ਲੁਟੀਚਣ ਦੇ ਵਿਰੁੱਧ ਜਿਹੜਾ ਇੱਕ ਸੰਘਰਸ਼ ਦੇ ਮੈਦਾਨ ਵਿੱਚ ਖਿੱਚ ਕੇ ਲੈ ਕੇ ਆਉਣਾ, ਮਤਲਬ ਇਹ ਸਾਡੀ ਲੋੜ ਬਣ ਗਈ। ਔਰ ਜੋ ਅਸੀਂ ਪਿਛਲੇ ਕੁਛ ਸਮੇਂ ਤੋਂ ਸੋਸ਼ਲ ਮੀਡੀਆ ਨਾਲ ਜੁੜ ਕੇ ਇਹ ਸਾਰਾ ਕੁਛ ਹੈ ਸਾਡਾ, ਇਹ ਸਾਡੀ ਲੋੜ ਸੀ, ਇਸ ਸਮੇਂ ਦੀ ਅਣਸਰ ਦੀ ਲੋੜ ਸੀ ਸਾਡੀ, ਜਿਹਨੇ ਸਾਨੂੰ ਖਿੱਚ ਕੇ ਇਸ ਮੈਦਾਨ ਦੇ ਵਿੱਚ ਲਿਆਂਦਾ। ਹਰਨੇਕ ਜੀ, ਜਿੱਦਾਂ ਤੁਸੀਂ ਆਪੇ ਗੱਲ ਕੀਤੀ ਆ ਕਿ ਤੁਸੀਂ ਭਾਰਤੀ ਆਪਣੇ ਕਿਸਾਨ ਯੂਨੀਅਨ ਏਕਤਾ ਦੇ ਨਾਲ ਜੁੜੇ ਹੋਏ ਆ, ਤੇ ਹਾਂਜੀ, ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਤੁਸੀਂ ਪ੍ਰਧਾਨ ਆ, ਤੇ ਕਿਸਾਨ ਯੂਨੀਅਨ ਮਤਲਬ ਜਿਹੜੀ ਆ ਕਿਸਾਨਾਂ ਦੇ ਹੱਕ ਦੇ ਵਿੱਚ ਪਹਿਲਾਂ ਤੋਂ ਵੀ ਆਪਣੇ ਤਰੀਕੇ ਨਾਲ ਜਿੱਦਾਂ ਆਵਾਜ਼ ਉਠਾ ਰਹੀ ਆ, ਤੇ ਤੁਸੀਂ ਇਹ ਵੱਖਰਾ ਅਨੋਖਾ ਢੰਗ ਕਿਉਂ ਜੁੜਿਆ ਵਿੱਚੋਂ, ਜਦੋਂ ਕਿ ਤੁਹਾਡੀਆਂ ਜਿਹੜੀਆਂ ਯੂਨੀਅਨ ਬਣੀਆਂ ਹੋਈਆਂ ਕਿਸਾਨਾਂ ਦੀਆਂ ਆਲਰੇਡੀ ਆਵਾਜ਼ ਉਠਾ ਰਹੀ ਆ? ਤੁਹਾਡੀ ਗੱਲ ਠੀਕ ਹੈ ਜੀ, ਸਾਡਾ ਜਿਵੇਂ ਅਸੀਂ ਸਰਵ ਰੋਗਾਂ ਦਾ ਔਖਦ ਨਾਮ ਜਦੋਂ ਅਸੀਂ ਪੜ੍ਹਦੇ ਹਾਂ ਕਿ ਅਸੀਂ ਇਹ ਮੰਨਦੇ ਹਾਂ ਕਿ ਸਰਵ ਜਿਹੜੇ ਸਾਰੇ ਸਾਡੀਆਂ ਮੁਸ਼ਕਲਾਂ, ਇਹਨਾਂ ਦਾ ਹੱਲ ਇਨਕਲਾਬ ਹੈ, ਇਹ ਸਿਸਟਮ ਨੂੰ ਬਿਲਕੁਲ ਬਦਲ ਦੇਣਾ ਹੈ ਸਾਡੀਆਂ ਸਭ ਮੁਸ਼ਕਲਾਂ ਦਾ ਹੱਲ। ਪਰ ਅਸੀਂ ਇਹ ਵੀ ਨਾਲ ਮੰਨਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਇਹਦੇ ਵਿੱਚ ਰਸਤੇ ਦੇ ਵਿੱਚ ਆਉਣ ਵਾਲੀਆਂ ਪੜਾਅ ਸੀ, ਅਸੀਂ ਉਹਨਾਂ ਵੱਲੋਂ ਅਣਗੌਲੇ ਸਾਂ ਸੀ। ਸੋ ਸਾਨੂੰ ਅਹਿਸਾਸ ਹੋਇਆ ਸੋਸ਼ਲ ਮੀਡੀਆ ਨਾਲ ਜੁੜ ਕੇ ਕਿ ਇਨਕਲਾਬ ਦੀ ਜਿਹੜੀ ਉਹ ਪੌੜੀ ਤੱਕ ਪਹੁੰਚਦਿਆਂ ਹੋਇਆਂ ਰਸਤੇ ਦੇ ਵਿੱਚ ਸਾਡੇ ਕੋਲ ਕਿੰਨੇ ਪੜਾਅ ਨੇ ਜਿਹੜੇ ਸਾਡੇ ਅਜੇ ਤੈਅ ਕਰਨ ਵਾਲੇ ਨੇ। ਇਹ ਸੋਸ਼ਲ ਮੀਡੀਆ ਨਾਲ ਜੁੜ ਕੇ ਇਹ ਸਾਰਾ ਕੁਛ ਕਰਕੇ ਵੱਖ ਵੱਖ ਢੰਗਾਂ ਦੇ ਹਰ ਫਰੰਟ ਦੇ ਸਿਆਣੇ ਲੋਕ ਸਾਡੇ ਨਾਲ ਜੁੜੇ, ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਰਾਇਵਾਂ ਆਈਆਂ, ਔਰ ਉਹਨਾਂ ਦੀਆਂ ਰਾਇਆਂ ਦੇ ਵਿੱਚੋਂ ਮਤਲਬ ਜਦੋਂ ਅਸੀਂ ਚੁਣ ਕੇ ਰਾਇਵਾਂ ਕੁਛ ਅਮਲਯੋਗ ਰਾਇਵਾਂ ਕੱਢਦੇ ਹਾਂ, ਤਾਂ ਸਾਡੀ ਗੱਲ ਮੰਨੋ ਕਿ ਅਸੀਂ ਹੈਰਾਨ ਹੁੰਦੇ ਹਾਂ
ਕਿ ਪੰਜਾਬ ਲਈ ਜਾਂ ਸਮੁੱਚੀ ਕਿਸਾਨੀ ਲਈ ਦਰਦਮੰਦ ਜਿਹੜਾ ਇੱਕ ਇੰਨਾ ਵੱਡਾ ਘੇਰਾ ਸੀ, ਉਹ ਸਾਡੇ ਸੰਪਰਕ ਤੋਂ ਬਾਹਰ ਬੈਠਾ ਹੋਇਆ ਸੀ ਕਿਤੇ, ਪਤਾ ਨਹੀਂ ਕਿਉਂ। ਪਰ ਸੋਸ਼ਲ ਮੀਡੀਆ ਨਾਲ ਜੁੜ ਕੇ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਨਾ, ਵੱਖਰੇ ਢੰਗ ਨਾਲ ਸਾਡਾ ਵਿਰੋਧ ਕਰਨ ਦਾ ਸਾਰਾ, ਔਰ ਸਾਨੂੰ ਉਹ ਮਿਲਿਆ ਵੱਖਰੇ ਢੰਗ ਦਾ, ਜਿਵੇਂ ਤੁਹਾਡਾ ਚੈਨਲ ਮਿਲ ਗਿਆ, ਇਹਦੇ ਨਾਲ ਵੱਖ ਵੱਖ ਚੈਨਲ ਮਿਲੇ, ਵੱਖ ਵੱਖ ਸਿਆਣੇ ਲੋਕ, ਕੋਈ ਬੰਬੇ ਬੈਠੇ ਹੋਏ ਨੇ, ਕੋਈ ਮੈਲਬੋਰਨ 'ਚ ਬੈਠੇ ਹੋਏ ਨੇ, ਜਿਹੜੇ ਵਪਾਰ ਕਰਦੇ ਨੇ ਕਿਸਾਨੀ ਨਾਲ ਜੁੜੇ ਹੋਏ। ਹਾਂਜੀ ਸੋ ਵੱਖ ਵੱਖ ਸਲਾਹਾਂ ਜਿਹੜੀਆਂ ਸਾਨੂੰ ਸਾਡੇ ਲਈ ਇੰਨੀਆਂ ਵੈਲਿਊਏਬਲ ਨੇ, ਕੀਮਤੀ ਨੇ, ਕਿ ਅਸੀਂ ਹੈਰਾਨ ਆ ਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਫਰੰਟ ਛੱਡਿਆ ਹੋਇਆ ਸੀ, ਔਰ ਸਾਨੂੰ ਅਹਿਸਾਸ ਹੋਇਆ ਕਿ ਸਾਡੀ ਗਲਤੀ ਸੀ। ਪਰ ਆਪਣੇ ਹਰਨੇਕ ਸਿੰਘ ਜੀ, ਜਿੱਦਾਂ ਤੁਸੀਂ ਕਿਹਾ ਵੀ ਅਨੋਖਾ ਢੰਗ ਤਰੀਕਾ ਚੁਣਿਆ ਤੁਸੀਂ, ਮਤਲਬ ਕਿਸਾਨ ਯੂਨੀਅਨ ਇਕੱਲਾ ਮਤਲਬ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਇੱਕ ਇਹੋ ਜਿਹੀ ਸੰਸਥਾ ਬਣੀ ਹੋਈ ਆ ਜਿਹੜੀ ਜੇ ਇੱਕ ਆਵਾਜ਼ ਦੇਣ ਤਾਂ ਪੂਰੇ ਭਾਰਤ ਨੂੰ ਬੰਦ ਕਰ ਦਿੰਦੇ ਆ, ਤੇ ਤੁਸੀਂ ਇਕੱਲਾ ਫਿਰੋਜ਼ਪੁਰ ਦੇ ਵਿੱਚ ਇਹ ਆਵਾਜ਼ ਉਠਾ ਕੇ ਕੀ ਕਰ ਲਓਗੇ? ਨਹੀਂ, ਇਹ ਫਿਰੋਜ਼ਪੁਰ 'ਚ ਇਕੱਲੇ 'ਚ ਹੈ ਨਹੀਂ ਜੀ। ਦੇਖੋ, ਜਿਹੜਾ ਹਿੰਦੁਸਤਾਨ ਪੱਧਰ 'ਤੇ ਸਾਡੀ ਜਿਹੜੀ ਆਲਰੇਡੀ ਇੱਕ ਬਣ ਗਈ ਆਲ ਇੰਡੀਆ ਕਿਸਾਨ ਸੰਘਰਸ਼ ਕੋਆਰਡੀਨੇਸ਼ਨ ਕਮੇਟੀ, ਹਾਂਜੀ ਅਸੀਂ ਉਹਦੇ ਵੀ ਤਾਂ ਸਨੇਹ ਬਕਾਇਦਾ ਲਾਗੂ ਕਰਦੇ ਹਾਂ ਪੂਰੇ ਆਪਦੇ ਫਿਰੋਜ਼ਪੁਰ ਦੇ ਵਿੱਚ। ਪਰ ਇਹ ਸਿਰਫ ਫਿਰੋਜ਼ਪੁਰ ਨਾ ਮੰਨੋ, ਮੈਂ ਇਹ ਕਹਿ ਰਿਹਾ ਕਿ ਜਦੋਂ ਮੈਂ ਹੈ ਤਾਂ ਇੱਕ ਜ਼ਿਲ੍ਹੇ ਦਾ ਪ੍ਰਧਾਨ ਹਾਂ ਅੱਛਾ ਫਿਰੋਜ਼ਪੁਰ ਜੀ ਦਾ, ਪਰ ਜਿਹੜਾ ਅਸੀਂ ਇਹ ਢੰਗ ਲੱਭਿਆ ਹੈ ਹਾਂਜੀ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖਿਆ ਜੇ, ਕਿਉਂਕਿ ਸਾਡੇ ਇੱਥੇ ਜਥੇਬੰਦੀ 'ਚ ਤਾਂ ਐਸਾ ਚੱਲਦਾ ਨੀਗਾ ਕਿ ਲਾਗੂ ਜਿਹੜੀ ਹੋਵੇਗੀ ਹਮੇਸ਼ਾ ਪੰਜਾਬ ਪ੍ਰਧਾਨ ਦੀ ਹੋਵੇਗੀ ਜਾਂ ਪੰਜਾਬ ਜਨਰਲ ਸੈਕਟਰੀ ਦੀ ਹੋਵੇਗੀ। ਚੰਗਾ ਢੰਗ ਤਰੀਕਾ ਜਿੱਥੋਂ ਵੀ ਸਾਨੂੰ ਮਿਲਦਾ ਅਸੀਂ ਅਪਣਾ ਲੈਂਦੇ ਹਾਂ। ਠੀਕ ਹੈ ਔਰ ਤੁਸੀਂ ਦੇਖੋਗੇ ਕਿ ਬੇਸ਼ੱਕ ਇੱਕ ਜ਼ਿਲ੍ਹੇ ਵੱਲੋਂ ਇਹ ਲਾਗੂ ਕੀਤਾ ਗਿਆ, ਪਰ ਆਉਣ ਵਾਲੇ ਸਮੇਂ 'ਚ ਸਾਡੀਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਅਸੀਂ ਇਸ ਢੰਗ ਤਰੀਕੇ ਨੂੰ ਅਪਣਾਵਾਂਗੇ, ਕਿਉਂਕਿ ਸਾਨੂੰ ਇਹ ਤਜਰਬੇ ਦੇ ਤੌਰ ਤੇ ਜਦੋਂ ਅਸੀਂ ਵਰਤਿਆ ਨਾ, ਸਾਨੂੰ ਇਹਦਾ ਹਾਂਜੀ ਫਾਇਦਾ ਵੱਧ ਮਿਲਦਾ ਦਿਸਦਾ ਹੈ। ਕੀ ਤੁਸੀਂ ਫਾਇਦਾ ਹੋਇਆ ਸਿਰਫ ਹੁਣ ਤੱਕ ਇਹਦਾ? ਪੰਜਾਬ 'ਚ ਲਾਗੂ ਕਰਾਂਗੇ ਇਹਨੂੰ। ਹੁਣ ਤੱਕ ਕੀ ਫਾਇਦਾ ਹੋਇਆ ਜਿਹੜੀਆਂ ਤੁਸੀਂ ਮਤਲਬ ਇੱਕ ਕਿਸਮ ਦੀਆਂ ਰੈਲੀਆਂ ਜਾਂ ਪ੍ਰੋਟੈਸਟ ਕੀਤਾ ਆ, ਇਹਦਾ ਕੋਈ ਲਾਭ ਹੋਇਆ ਕਿਸਾਨਾਂ ਨੂੰ? ਹਾਂਜੀ, ਇਹ ਮਤਲਬ ਤੁਸੀਂ ਯਕੀਨ ਕਰੋ ਕਿ ਪੂਰੇ ਪੰਜਾਬ ਦੇ ਵਿੱਚੋਂ ਮੈਂ ਜੇ ਕਹਾਂ ਕਿ ਮੈਂ ਪੂਰਾ ਦਿਨ ਲੋਕਾਂ ਨਾਲ ਗੱਲ ਕਰਦਾ ਥੱਕਦਾ ਨੀਗਾ, ਠੀਕ ਹੈ ਤੇ ਮੈਨੂੰ ਉਹਨਾਂ ਸਾਰੀਆਂ ਗੱਲਾਂ ਬਾਤਾਂ 'ਚੋਂ ਅਹਿਸਾਸ ਹੋ ਰਿਹਾ ਹੈ ਸਾਨੂੰ ਕਿ ਪੰਜਾਬ ਦੇ ਵਿੱਚ ਹੀ ਬੇਸ਼ੱਕ ਅਸੀਂ ਲੰਮੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ ਸੀ, ਪੂਰੀ ਅਸੀਂ ਤਨਦੇਹੀ ਨਾਲ ਕੰਮ ਕਰਦੇ ਸੀ, ਕਰਜ਼ੇ ਦੀ ਲਕੀਰ ਮਾਰਨ ਦੀ ਗੱਲ, ਫਸਲਾਂ ਦੇ ਰੇਟਾਂ ਦੀ ਗੱਲ, ਪਰ ਫਿਰ ਵੀ ਅਸੀਂ ਹਰ ਜਗ੍ਹਾ ਤੇ ਪਹੁੰਚ ਨਹੀਂ ਸਕੇ ਸੀ, ਜਿਹੜਾ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਹਰ ਹਰ ਮਤਲਬ ਕਿਸਾਨ ਤੱਕ ਸਾਨੂੰ ਲੱਗਦਾ ਅਸੀਂ ਪਹੁੰਚ ਗਏ। ਅੱਛਾ ਜੀ, ਸੋ ਇਹ ਜਿਹੜਾ ਅਸੀਂ ਇਹ ਤਰੀਕਾ ਅਪਣਾਇਆ, ਸਾਨੂੰ ਇਹ ਲੱਗਦਾ ਹੈ ਕਿ ਅਸੀਂ ਕਾਫੀ ਜ਼ਿਆਦਾ ਜਿਹੜੇ ਮਤਲਬ ਹੁਣ ਜਿਸ ਤਰ੍ਹਾਂ ਫੋਨ ਆਉਂਦੇ ਨੇ, ਕਈ ਮਤਲਬ ਔਰਤਾਂ ਦੇ ਫੋਨ ਨੇ ਜਾਂ ਘਰ ਦੀਆਂ ਜਿਹੜੀਆਂ ਮਤਲਬ ਜਿਵੇਂ ਸਾਡੇ ਬੇਸ਼ੱਕ ਪੰਜਾਬ ਦੇ ਵਿੱਚ ਜਿਹੜਾ ਮਰਦ ਹੈ ਉਹ ਔਰਤ ਘਰ ਦਾ ਮੁਖੀ ਹੁੰਦਾ ਹੈ, ਪਰ ਮੈਂ ਇਹ ਵੇਖਿਆ ਕਿ ਕਾਫੀ ਸਾਰੇ ਕਾਰਨ ਐਸੇ ਨੇ ਜਿਨ੍ਹਾਂ ਦੀਆਂ ਮੁਖੀ ਦੇ ਤੌਰ ਤੇ ਔਰਤਾਂ ਕੰਮ ਕਰ ਰਹੀਆਂ ਨੇ, ਅੱਛਾ ਔਰ ਜੀ ਅਸੀਂ ਕਿਸਾਨ ਦੀਆਂ 'ਚ ਕੰਮ ਕਰਦੇ ਹੋਏ ਉਹਨਾਂ ਔਰਤਾਂ ਨਾਲ ਲਿੰਕ ਕਦੇ ਨਹੀਂ ਸਾ ਕਰ ਪਾਏ ਹਾਂਜੀ ਜਿਹੜਾ ਅਸੀਂ ਸੋਸ਼ਲ ਮੀਡੀਆ ਨਾਲ ਜੁੜ ਕੇ ਕਰ ਲਿਆ। ਪਰ ਮਤਲਬ ਤੇ ਔਰਤਾਂ ਨੇ ਉਹਨਾਂ ਦਾ ਹੌਸਲਾ ਜਿਵੇਂ ਅਸੀਂ ਬਣਵਾਇਆ, ਜਾਂ ਇੱਕ ਇੱਕ ਸਿਰਫ ਉਹ ਜਿਵੇਂ ਡੁੱਬਦੇ ਨੂੰ ਤਿਨਕੇ ਦੀ ਸਹਾਰੇ ਵਾਲੀ ਗੱਲ ਨਾ, ਕਿ ਉਹ ਹਾਂਜੀ ਸਾਰੇ ਸਾਡੇ ਸਿਰਫ ਇੱਕ ਹੌਸਲਾ ਭਾਲਦੇ ਸੀ, ਪਰ ਉਹਨਾਂ ਨੂੰ ਪਤਾ ਨਹੀਂ ਕਿਉਂ ਸਾਡੇ ਲਿੰਕ 'ਚ ਨਹੀਂ ਸੀ ਆਏ ਉਹ ਕਿਸਾਨ ਜਥੇਬੰਦੀਆਂ 'ਚ ਇੰਨਾ ਲੰਮਾ
ਇੰਨਾ ਕੜਾ ਸੰਘਰਸ਼ ਕਰਦੇ ਹੋਇਆਂ ਵੀ ਸੋਸ਼ਲ ਮੀਡੀਆ ਨਾਲ ਸਾਡੇ ਲਿੰਕ 'ਚ ਆ ਗਏ ਹੋ। ਸੋ ਇਹ ਆ ਕਿ ਬੈਨੀਫਿਟ ਹੋਇਆ ਹੈ। ਜਿੱਦਾਂ ਆਪਾਂ ਕਿਸਾਨ ਜਥੇਬੰਦੀਆਂ, ਕਿਸਾਨਾਂ ਨਾਲ ਸੰਬੰਧਿਤ ਜਥੇਬੰਦੀਆਂ ਦੀ ਗੱਲ ਕਰ ਰਹੇ ਹਾਂ, ਸਿਆਸੀ ਪਾਰਟੀਆਂ ਵੱਖਰੀਆਂ ਵੱਖਰੀਆਂ, ਚਾਹੇ ਉਹ ਅਕਾਲੀ ਦਲ ਦਾ 10 ਸਾਲ ਰਾਜ ਰਿਹਾ ਹੋਵੇ, ਹੁਣ ਕਾਂਗਰਸ ਆ, ਤੇ ਇਹਦਾ ਸ਼ਿਕਾਰ ਜਿਹੜੀਆਂ ਤੁਹਾਡੀਆਂ ਜਥੇਬੰਦੀਆਂ ਦੇ ਆਗੂ ਵੀ ਆ, ਜਦੋਂ ਕੋਈ ਮਸਲਾ ਹੱਲ ਹੋਣ ਲੱਗਦਾ, ਚਾਹੇ ਉਹ ਪਾਣੀਆਂ ਦਾ, ਚਾਹੇ ਜਿਣਸਾਂ ਦੇ ਭਾਅ ਆ, ਜਾਂ ਕੋਈ ਹੋਰ ਗੱਲਾਂ ਆ, ਉਹ ਜਦੋਂ ਹੱਲ ਹੋਣ ਲੱਗਦੇ ਆ ਤੇ ਉਹ ਮਤਲਬ ਕਿਸੇ ਨਾ ਕਿਸੇ ਪਾਰਟੀ ਨਾਲ ਜੁੜ ਜਾਂਦੇ ਆ, ਤੇ ਸੰਘਰਸ਼ ਵਿੱਚ ਜਿਹੜਾ ਆ ਉਹ ਖਤਮ ਹੋ ਜਾਂਦਾ, ਤੇ ਕਿਸਾਨਾਂ ਦੇ ਪੱਲੇ ਫੇਰ ਉਹ ਨਿਰਾਸ਼ਾ ਰਹਿੰਦੀ ਆ, ਤੇ ਉਹ ਫੇਰ ਮਤਲਬ ਫਾਇਦੇ ਲੈਣ ਲਈ ਮਜਬੂਰ ਹੋ ਜਾਂਦੇ। ਵੇਖੋ ਜੀ, ਮੈਂ ਮਤਲਬ ਪੂਰੀ ਕੋਸ਼ਿਸ਼ ਕਰਾਂਗਾ ਕਿ ਆਪਦੇ ਸ਼ਬਦਾਂ ਦੇ ਉੱਤੇ ਜਾਬਤਾ ਰੱਖਾਂ। ਹਾਂਜੀ, ਪਰ ਫਿਰ ਵੀ ਜਦੋਂ ਤੁਸੀਂ ਸੱਚ ਬੋਲੋਗੇ ਤਾਂ ਸੱਚ ਬੋਲਣ ਲੱਗਿਆਂ ਝੂਠੇ ਆਦਮੀ ਨੂੰ ਜਿਹੜੀ ਠੇਸ ਪਹੁੰਚਣੀ ਹੈ, ਮੈਨੂੰ ਲੱਗਦਾ ਵੀ ਸਾਨੂੰ ਉਹਦੀ ਮਾਫ਼ੀ ਨਹੀਂ ਮੰਗਣੀ ਚਾਹੀਦੀ। ਅੱਛਾ ਜੀ। ਸੋ ਮੈਂ ਬਿਨਾਂ ਮਾਫ਼ੀ ਮੰਗਣ ਤੋਂ ਇਹ ਗੱਲ ਕਰਦਾ ਹਾਂ ਕਿ ਜਦੋਂ ਲੱਖੋਵਾਲ ਸਾਹਿਬ ਜੀ ਅਕਾਲੀ ਦਲ ਦੇ ਕੋਲ ਵਿਕੇ, ਬਾਦਲ ਸਾਹਿਬ ਦੇ ਕੋਲ ਵਿਕੇ, ਹਾਂਜੀ, ਉਸ ਸਮੇਂ ਤੇ ਵੀ ਮਤਲਬ ਕਿ ਅਕਾਲੀ ਸ਼੍ਰੋਮਣੀ ਜਿਹੜੀ ਅਕਾਲੀ ਦਲ ਵੱਜਦੀ ਪੰਜਾਬ 'ਚ, ਉਹਨਾਂ ਨੂੰ ਬਾਦਲ ਸੋਰੀ ਲੱਖੋਵਾਲ ਸਾਹਿਬ ਦੀ ਕੋਈ ਐਸੀ ਲੋੜ ਨਹੀਂ ਸੀ ਕਿ ਉਹਨਾਂ ਨੂੰ ਖਰੀਦਣ ਦੇ ਨਾਲ ਉਹਨਾਂ ਕੋਲ 3 ਲੱਖ ਜਾਂ 4 ਲੱਖ ਜਾਂ 10 ਲੱਖ ਵੋਟ ਪੱਕੀ ਹੋ ਜਾਣੀ ਸੀ। ਔਰ ਉਹ ਫੈਸਲਾ ਇਕੱਲੇ ਅਕਾਲੀ ਦਲ ਦਾ ਨਹੀਂ ਸੀ, ਉਹ ਪੂਰੀ ਕਾਰਪੋਰੇਟ ਧਿਰ ਦਾ ਫੈਸਲਾ ਸੀ ਲੱਖੋਵਾਲ ਨੂੰ ਖਰੀਦਣਾ। ਅੱਛਾ ਜੀ। ਔਰ ਲੱਖੋਵਾਲ ਨੂੰ ਖਰੀਦ ਕੇ ਆਪਦੇ ਮਕਸਦ ਦੇ ਵਿੱਚ ਕਾਮਯਾਬ ਕਿਵੇਂ ਹੋਏ ਕਿ ਅੱਜ 32 ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਕ ਲੱਖੋਵਾਲ ਨੂੰ ਖਰੀਦਣ ਤੋਂ ਬਾਅਦ ਵੀ ਜਥੇਬੰਦੀਆਂ ਤੇ ਜਿਹੜਾ ਉਹਨਾਂ ਨੇ ਕਲੰਕ ਲਾ ਤਾ ਕਿ ਹਰ ਆਗੂ ਵਕਾਊ ਏ, ਅਸੀਂ ਇੰਨੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨੂੰ ਅਜੇ ਤੱਕ ਧੋ ਨਹੀਂ ਸਕੇ। ਹਾਂਜੀ, ਮਤਲਬ ਕਿ ਤੁਸੀਂ, ਅਸੀਂ ਇਹ ਕਹਿ ਰਹੇ ਹਾਂ ਕਿ ਸਾਨੂੰ ਸਿਰਫ ਜਥੇਬੰਦੀਆਂ ਨੂੰ, ਜਥੇਬੰਦੀਆਂ ਦੇ ਆਗੂਆਂ ਨੂੰ ਵਕਾਊ ਇਸ ਲਈ ਬੋਲਿਆ ਜਾਂਦਾ ਏ ਕਿ ਲੱਖੋਵਾਲ ਵਿਕ ਗਿਆ, ਪਰ ਅਸੀਂ ਇਹ ਕਹਿ ਰਹੇ ਹਾਂ ਕਿ ਪਿਛਲੇ 32 ਸਾਲਾਂ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਵੀ ਆਗੂ ਤੁਸੀਂ ਕਿਤੇ ਵਿਕਿਆ ਹੋਇਆ ਨਹੀਂ ਵਿਖਾ ਸਕਦੇ, ਕਿਸੇ ਇੱਕ ਵੀ ਆਗੂ ਤੇ ਤੁਸੀਂ ਉਹ ਨਹੀਂ ਰੱਖ ਸਕਦੇ। ਜੇ ਹਰਲੇਖ ਜੀ, ਹੁਣ ਤੁਹਾਡਾ ਪੰਜਾਬ ਦੇ ਪ੍ਰਧਾਨ ਕਿਸਾਨੀ ਜਿਹੜੀ ਯੂਨੀਅਨ ਨਾਲ ਤੁਸੀਂ ਆ, ਜਿਹੜੀ ਜਥੇਬੰਦੀ ਨਾਲ ਤੁਸੀਂ, ਉਹਦੇ ਪ੍ਰਧਾਨ ਕੌਣ ਹੈ? ਉਹਦੇ ਬੂਟਾ ਸਿੰਘ ਬੁਰਜਗਿੱਲ ਨੇ ਜੀ। ਤੇ ਜਿਹੜੀ ਰਾਜੇਵਾਲ ਕਿਸਾਨ ਯੂਨੀਅਨ, ਉਹ ਕਿਹਦੇ ਨਾਲ ਆ? ਰਾਜੇਵਾਲ ਕਾਮਨ ਸੈਂਸ ਜੀ, ਉਹ ਕਾਂਗਰਸ ਨਾਲ ਖੜ ਜਾਂਦੇ ਨੇ। ਮੈਂ ਜੇ ਤੁਸੀਂ 32 ਨਾਲ ਚ ਕਰੋ, ਚਲੋ 31 ਕਰ ਲੋ, ਮਤਲਬ ਰਾਜੇਵਾਲ ਤੇ ਲੱਖੋਵਾਲ, ਅਸੀਂ ਇਹ ਕਹਾਂਗੇ ਇੱਕੇ ਤੱਕੜੀ ਦੇ ਇੱਕੇ ਪੱਲੇ ਚ ਪੈਣ ਵਾਲੇ ਦੋ ਵੱਟੇ ਨੇ। ਪਰ ਜੇ ਅਸੀਂ ਚਲੋ ਉਹਨਾਂ ਸ਼ਬਦਾਂ ਤੇ ਨਾ ਜਾਈਏ, 32 ਦੀ 31 ਸਾਲ ਕਰ ਲਈਏ, ਪੰਜਾਬ ਦੇ ਵਿੱਚ ਵਿਚਰਨ ਵਾਲੀਆਂ BKU ਦਿਖਾਉਂਦਾ ਇਸ ਵਕਤ, ਮਤਲਬ ਪੰਜਾਬ 'ਚ ਜੇ ਸਟਰੈਂਥ ਦੀ ਅਸੀਂ ਗੱਲ ਕਰੀਏ, ਸਾਡੀ ਮੈਂਬਰਸ਼ਿਪ ਦੀ ਗੱਲ ਕਰੀਏ, ਤਾਂ ਅਸੀਂ ਪੰਜਾਬ ਦੇ ਵਿੱਚ ਮਤਲਬ ਸਭ ਤੋਂ, ਅਸੀਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਅਸੀਂ TC ਤੇ ਖੜੇ ਹੋਏ ਹਾਂ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੀ ਪੰਜਾਬ 'ਚ ਗੱਲ ਕਰਦੀ ਵੀ ਇਹ BKU ਕ੍ਰਾਂਤੀਕਾਰੀ ਦੋ ਕਰਦੀਆਂ ਪਈਆਂ ਨੇ। ਅਸੀਂ ਇਹਨਾਂ ਦੇ ਸੰਦਰਭ 'ਚ ਗੱਲ ਕਰੀਏ ਤੇ ਸਾਡੇ ਆਗੂਆਂ ਨੂੰ ਹਰ ਸਮੇਂ, ਮਤਲਬ ਜਿਵੇਂ ਹੁਣ ਤੁਸੀਂ ਵੋਟਾਂ ਦੀ ਗੱਲ ਕਰ ਰਹੇ ਹੋ, ਹਾਂਜੀ, ਤਾਂ ਪਿਛਲੇ ਸਮੇਂ ਤੇ ਪੰਜਾਬ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਪੰਜਾਬ 'ਚ ਆਈ ਸੀ, ਹਾਂਜੀ,
ਔਰ ਇਸ ਸਮੇਂ ਤੇ ਸਾਡੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਉਹਨਾਂ ਨੇ ਹਰ ਮਤਲਬ ਕੋਸ਼ਿਸ਼ ਕੀਤੀ ਕਿ ਤੁਹਾਨੂੰ ਕੈਬਨਿਟ ਮੰਤਰੀ ਦਾ ਵੀ ਸਥਾਨ ਦੇਵਾਂਗੇ, ਇੰਨੀਆਂ ਟਿਕਟਾਂ ਐਮਐਲਏ ਦੀਆਂ ਦੇਵਾਂਗੇ, ਆਓ ਤੁਸੀਂ। ਹਾਂਜੀ, ਸਾਨੂੰ ਇਹ ਨਹੀਂ ਪਤਾ ਕਿ ਉਹ ਰਾਹ ਕਿੰਨਾ ਠੀਕ ਤੇ ਕਿੰਨਾ ਗਲਤ ਹੈ ਠੀਕ ਹੈ ਵੋਟਾਂ ਵਾਲਾ, ਪਰ ਅਸੀਂ ਇਹ ਨਿਸ਼ਚਾ ਕਰਕੇ ਕਿ ਅਸੀਂ ਆਪਦੇ ਲੋਕਾਂ ਨਾਲ ਵਾਅਦਾ ਕਰ ਚੁੱਕੇ ਹਾਂ ਕਿ ਅਸੀਂ ਵੋਟ ਵਟੋਰੂ ਪਾਰਟੀਆਂ ਦੇ ਨਾਲ ਮਤਲਬ ਕਦੇ ਸਾਂਝ ਨਹੀਂ ਪਾਵਾਂਗੇ, ਅਸੀਂ ਵੋਟਾਂ ਵਾਲੇ ਖਲਜਗਨ ਚ ਫਸ ਕੇ ਆਪਦੇ ਕਿਸਾਨਾਂ ਨੂੰ ਉਸ ਦਲਦਲ ਚ ਨਹੀਂ ਖਿੱਚਾਂਗੇ, ਅਸੀਂ ਨਹੀਂ ਗਏ ਉਹਨਾਂ ਨਾਲ। ਔਰ ਅਸੀਂ ਵਾਅਦੇ ਨਾਲ ਕਹਿੰਦੇ ਹਾਂ ਕਿ ਸਾਡੇ ਮਤਲਬ ਜਿਹੜੇ ਬਲਾਕ ਜਾਂ ਪਿੰਡ ਪੱਧਰ ਤੱਕ ਦੇ ਆਗੂ ਨੇ, ਅਸੀਂ ਕਦੇ ਸਰਪੰਚੀ ਤੱਕ ਦੇ ਇਲੈਕਸ਼ਨਾਂ ਦੇ ਵਿੱਚ ਵੀ ਹਿੱਸਾ ਨਹੀਂ ਲਿਆ, ਇਸ ਕਰਕੇ ਕਿ ਸਾਡੀ ਜਥੇਬੰਦੀ ਟੁੱਟੇ ਨਾ, ਬਿਖਰੇ ਨਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੰਟਰਾਡਿਕਸ਼ਨ ਖੜੀ ਨਾ ਹੋ ਜੇ, ਕਿਤੇ ਵੋਟਾਂ ਕਰਕੇ ਸਾਡੀ ਮਤਲਬ ਜਥੇਬੰਦੀ ਨੂੰ ਘਾਟਾ ਨਾ ਪਵੇ। ਪਰ ਜਿਹੜਾ ਤੁਸੀਂ ਸ਼ਿਕਾਰ ਸ਼ੁਰੂ ਕੀਤਾ ਵੱਖਰੇ ਤਰ੍ਹਾਂ ਦਾ, ਇਹਦਾ ਜਿੱਦਾਂ ਮਤਲਬ ਇਹਦਾ ਜੇ ਮੇਲ ਜੋਲ ਹੈ ਨਾ, ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੀਤਾ ਸੀ, ਕਦੇ ਖੰਭਿਆਂ ਤੇ ਚੜ੍ਹ ਕੇ ਤਾਰਾਂ ਕੱਟ ਦੀਆਂ, ਕਦੇ ਕਿਸੇ ਦਾ ਮੀਟਰ ਲਾ ਦਿੱਤਾ, ਕਦੇ ਕੁਛ ਕਰਤਾ, ਤੁਸੀਂ ਵੀ ਓਦਾਂ ਹੀ ਕਰ ਰਹੇ ਹਾਂ ਵੀ ਕਿਤੇ ਉਹਨਾਂ ਤੋਂ ਤਾਂ ਨਹੀਂ ਸਿੱਖਿਆ ਵੀ ਗਾਹ ਮੈਂ ਵੀ ਪੰਜਾਬ ਦਾ ਲੀਡਰ ਬਣ ਜਾ। ਨਹੀਂ ਜੀ, ਵੇਖੋ ਲੀਡਰ ਦਾ ਤਾਂ ਮਤਲਬ ਅਸੀਂ ਸਾਨੂੰ ਪਿਛਲੇ ਸਮੇਂ ਕੁਛ ਲੋਕਾਂ ਦੇ ਐਂ ਆਇਆ ਕਿ ਆਪਦੀ ਲੀਡਰੀ ਚਮਕਾਉਂਦੇ ਨੇ, ਤੇ ਮੈਂ ਸਾਡਾ ਵੀ ਅਸੀਂ ਸਾਰੇ ਲੀਡਰ ਤਾਂ ਆਪਦੇ ਆਪ ਨੂੰ ਸਮਝਦੇ ਹਾਂ ਕਿ ਲੀਡਰ ਤਾਂ ਅਸੀਂ ਹਾਂ, ਕਿਸਾਨਾਂ ਦੇ ਲੀਡਰ ਤਾਂ ਹਾਂ, ਪਰ ਇਸ ਮਤਲਬ ਲੀਡਰੀ ਦੇ ਵਿੱਚੋਂ ਨਿੱਜੀ ਫਾਇਦਾ ਕਿਸੇ ਵੀ ਤਰ੍ਹਾਂ ਦਾ ਕੋਈ, ਜਿਹਨੂੰ ਕਿਸੇ ਘਰ ਲਈ ਕੋਈ ਜ਼ਮੀਨ ਜਾਇਦਾਦ ਸਰਮਾਇਆ ਔਲਾਦ ਲਈ ਕੋਈ ਸੁੱਖ ਸਹੂਲਤਾਂ, ਇਹ ਸਾਡੇ ਤੇ ਪੰਜਾਬ ਦਾ ਕਿਸਾਨ ਉਮੀਦ ਕਰੇ ਔਰ ਨਿਸ਼ਚਾ ਕਰੇ ਕਿ ਅਸੀਂ ਕਦੇ ਵੀ ਇਸ ਪੋਜੀਸ਼ਨ ਦੇ ਵਿੱਚੋਂ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਸਾਡਾ ਮਤਲਬ ਸਿਰਫ ਇੱਕੋ ਗੁਰੂ ਨਾਨਕ ਸਾਹਿਬ ਦੀ ਵਰਸਾਈ ਹੋਈ ਜਿਹੜੀ ਖੇਤੀ ਹੈ, ਕਿੱਤਾ ਹੈ, ਅਸੀਂ ਇਹਨੂੰ ਧਰਮ ਨੂੰ ਬਚਾਉਣਾ ਚਾਹੁੰਦੇ ਹਾਂ ਔਰ ਤਨ ਮਨ ਧਨ ਨਾਲ ਇਹਨੂੰ ਬਚਾਉਣ ਦੀ ਹੀ ਕੋਸ਼ਿਸ਼ ਵਿੱਚ ਹਾਂ। ਇਹ ਕਦੇ ਨਹੀਂ ਕਰਾਂਗੇ ਕਿਸੇ ਵੀ ਮਤਲਬ ਨਿੱਜੀ ਹਿੱਤ ਲਈ ਆਪਦੀ ਲੀਡਰੀ ਨੂੰ ਕਦੇ ਨਹੀਂ ਵਰਤਾਂਗੇ। ਤੁਸੀਂ ਤਾਂ ਨਿੱਜੀ ਹਿੱਤਾਂ ਲਈ ਆਪਣੇ ਆਪ ਨੂੰ ਕਿਤੇ ਨਹੀਂ ਵਰਤੋਂਗੇ। ਜੇ ਜਿਹੜੇ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹਨਾਂ ਦੀ ਗੱਲ ਤੁਸੀਂ ਕਰਨੀ ਚਾਹੁੰਦੇ ਆ, ਜਿਹਨਾਂ ਲਈ ਤੁਸੀਂ ਖੜਨਾ ਚਾਹੁੰਦੇ ਆ, ਜਿਹਨਾਂ ਲਈ ਤੁਸੀਂ ਸੰਘਰਸ਼ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਇੱਕ ਸ਼ਰਾਬ ਦੀ ਬੋਤਲ ਦੇ ਕੇ ਤੇ ਵੋਟ ਖਰੀਦੀ ਜਾਂਦੀ ਹੈ ਪਿੰਡਾਂ ਦੇ ਵਿੱਚ, ਤੇ ਉਹਨਾਂ ਨੂੰ ਕਿੱਦਾਂ ਬਦਲੋਗੇ? ਵੇਖੋ ਸਾਡਾ ਮੰਨਣਾ ਆ ਕਿ ਮਨੁੱਖ ਨੂੰ ਸਿਰਜਦਾ ਹੈ ਨਾ, ਮਨੁੱਖ ਨੂੰ ਚਗਿਰਦਾ ਸਿਰਜਦਾ ਹੈ, ਔਰ ਸਾਡੇ ਪੰਜਾਬੀਆਂ 'ਤੇ ਜੇ ਇਕੱਲੀ ਅਸੀਂ ਅਸੀਂ ਵੈਸੇ ਪੂਰੀ ਮੁਲਕ ਦੇ ਪੂਰੀ ਦੁਨੀਆ ਦੇ ਕਿਸਾਨਾਂ ਦੀ ਗੱਲ ਤਾਂ ਕਰਾਂਗੇ, ਪਰ ਜੇ ਅੱਜ ਅਸੀਂ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਸਾਡਾ ਮੰਨਣਾ ਹੈ ਕਿ ਪੰਜਾਬ ਦੇ ਕਿਸਾਨਾਂ 'ਤੇ ਇੰਨੇ ਸੂਖਮ ਢੰਗਾਂ ਦੇ ਨਾਲ ਹਮਲਾ ਹੋਇਆ ਕਿ ਅੱਜ ਪੰਜਾਬ ਦਾ ਕਿਸਾਨ ਜਿਸ ਕਿਸਮ ਦਾ ਸਿਰਜਿਆ ਜਾ ਚੁੱਕਾ ਹੈ, ਇਹ ਉਹ ਸਿਸਟਮ ਦੀ ਦੇਣ ਸੀ। ਕਿ ਬੇਸ਼ੱਕ ਤੁਹਾਡੀਆਂ ਗੱਲਾਂ ਠੀਕ ਨੇ ਕਿ ਇੱਕ ਬੋਤਲ ਦੇ ਸਿਰ 'ਤੇ ਲੋਕਾਂ ਦਾ ਵੋਟ ਪਾ ਦੇਣਾ, ਵਿਕ ਜਾਣਾ ਸਰਪੰਚੀ ਵਾਸਤੇ, ਮੈਂਬਰੀ ਵਾਸਤੇ, ਇਹ ਸਾਰਾ ਕੁਛ ਠੀਕ ਹੈ, ਪਰ ਅਸੀਂ ਇਹ ਮੰਨਦੇ ਹਾਂ ਕਿ ਸਮਾਜ ਵਿੱਚ ਤਿੰਨ ਧਿਰਾਂ ਨੇ, ਇੱਕ ਲੜਨ ਵਾਲੀ, ਇੱਕ ਖੜ ਕੇ ਵੇਖਣ ਵਾਲੀ, ਇੱਕ ਲੱਤਾਂ ਖਿੱਚਣ ਵਾਲੀ। ਠੀਕ ਹੈ, ਅਸੀਂ ਮੰਨਦੇ ਹਾਂ ਗੁਰੂ ਨਾਨਕ ਸਾਹਿਬ ਦੇ ਟਾਈਮ ਵੀ ਤਿੰਨੇ ਸੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਵੀ ਤਿੰਨੇ ਸੀ, ਭਗਤ ਸਿੰਘ ਹਰਾਂ ਦੇ ਟਾਈਮ ਵੀ ਤਿੰਨੇ ਸੀ, ਤੇ ਅੱਜ ਵੀ ਤਿੰਨੇ ਹੈਗੀਆਂ ਨੇ, ਤਿੰਨੇ ਰਹਿਣਗੀਆਂ। ਮੇਰਾ ਸਵਾਲ ਵੀ ਇਹੀ ਆ ਵੀ ਇਹਨਾਂ ਤਿੰਨਾਂ ਨੂੰ ਜਦੋਂ ਵੋਟਾਂ ਦੇ, ਤੁਸੀਂ ਕਹਿੰਦੇ ਤੁਸੀਂ ਆਪ ਕੋਈ ਇਲੈਕਸ਼ਨ ਲੜਨੀ ਨਹੀਂ, ਵੋਟਾਂ ਤੋਂ ਬਗੈਰ ਇੱਥੇ ਕੋਈ ਮਤਲਬ ਤਬਦੀਲੀ ਨਹੀਂ ਪੰਜਾਬ 'ਚ ਆ ਸਕਦੀ,
ਤੇ ਕਿਸੇ ਨਾ ਕਿਸੇ ਪਾਰਟੀ ਨਾਲ ਵੀ ਖੜੂਗੇ, ਜਾਂ ਪਿੰਡ ਦਾ ਇੱਕ ਸਰਪੰਚ ਕਹਿ ਦਿੰਦਾ ਵੀ ਵੋਟ ਇਸ ਧਿਰ ਨੂੰ ਪਾਉਣੀ ਆ ਤੇ ਉਹਨੂੰ ਪੈਂਦੀ ਆ, ਤੇ ਇਹਨੂੰ ਮਤਲਬ ਪੂਰੇ ਸਮਾਜ ਨੂੰ ਬਦਲਣ ਦਾ ਜਿਹੜਾ ਤੁਸੀਂ ਟੀਚਾ, ਜਿਹੜਾ ਤੁਸੀਂ ਮਿੱਥਿਆ ਆ ਸੰਘਰਸ਼, ਇਹਨੂੰ ਕਿੱਦਾਂ ਉਸ ਸਟੇਜ ਤੇ ਲਿਜਾਉਂਗੇ, ਜਿੱਤ ਕਿੱਦਾਂ ਹਾਸਲ ਕਰੋਗੇ? ਸਾਨੂੰ ਐ ਨਹੀਂ ਲੱਗਦਾ ਕਿ ਵੋਟਾਂ ਨਾਲ ਇਹਨੂੰ ਬਦਲਿਆ ਜਾ ਸਕਦਾ। ਅਸੀਂ ਤਾਂ ਇਸ ਗੱਲ ਤੇ ਖੜੇ ਹੋਏ ਆ ਕਿ ਵੋਟਾਂ ਨਾਲ ਇਹਨੂੰ ਬਦਲਿਆ ਨਹੀਂ ਜਾ ਸਕਦਾ। ਇਹਦਾ ਹੱਲ ਮਤਲਬ ਵੋਟਾਂ ਨਾਲ ਤਾਂ ਥੋੜਾ ਬਹੁਤਾ ਫਰਕ 19-21 ਦਾ ਪਾਇਆ ਜਾ ਸਕਦਾ, ਖੱਬੇ ਸੱਜੇ ਕੀਤਾ ਜਾ ਸਕਦਾ। ਠੀਕ ਹੈ, ਜੇ ਇਹਨੂੰ ਅਸੀਂ ਤਬਦੀਲ ਕਰਨਾ, ਮੁੱਢੋ ਤਬਦੀਲ ਕਰਨਾ, ਜਿਹਨੂੰ ਇਨਕਲਾਬ ਦਾ ਨਾਮ ਦਿੱਤਾ ਜਾਂਦਾ, ਤਾਂ ਇਹ ਮਤਲਬ ਵੋਟਾਂ ਨਾਲ ਸੰਭਵ ਨਹੀਂ ਗਾ। ਇਹਦਾ ਇੱਕ ਨਵਾਂ ਹੱਲ, ਤੀਜਾ ਹੱਲ ਹੋ ਸਕਦਾ ਹੈ। ਉਹ ਤੀਜਾ ਹੱਲ ਕੀ ਮਤਲਬ, ਅੱਜ ਦੇ ਜੇ ਇਸ ਤੇ ਅਸੀਂ ਅੱਜ ਜਿੱਥੇ ਖੜੇ ਹੋਏ ਹਾਂ ਇੱਥੇ ਅਸੀਂ ਗੱਲ ਕਰਨੀ ਹੋਵੇ, ਤਾਂ ਮੈਨੂੰ ਲੱਗਦਾ ਕਿ ਸਾਨੂੰ ਇਸ ਗੱਲ ਤੇ ਕੋਈ ਦੋ ਰਾਇਆਂ ਨਹੀਂ ਰੱਖੀਆਂ ਜਾਣੀਆਂ ਚਾਹੀਦੀਆਂ ਕਿ ਜੇ ਅੱਜ ਹਿੰਦੁਸਤਾਨ ਦੇ ਕੁਛ ਹਿੱਸਿਆਂ ਦੇ ਵਿੱਚ ਹਥਿਆਰਬੰਦ ਸਟਰਗਲ ਚੱਲ ਰਹੀ ਹੈ, ਹਥਿਆਰਬੰਦ ਘੋਲ ਚੱਲਦੇ ਪਏ ਨੇ, ਬੇਸ਼ੱਕ ਉਹ ਤੀਜਾ ਹੱਲ ਇਹ ਆ ਵੋਟਾਂ ਤੋਂ ਬਗੈਰ ਤੀਜਾ ਹੱਲ ਇਹ, ਪਰ ਪੰਜਾਬ ਦੇ ਵਿੱਚ ਅਸੀਂ ਉਹ ਨਹੀਂ ਅਪਣਾ ਸਕਦੇ, ਕਿਉਂਕਿ ਪੰਜਾਬ ਦੀ ਪੌਣ ਜਿਸ ਤਰ੍ਹਾਂ ਦੀ ਰਹਿਣ ਸਹਿਣ ਜੋ ਕੁਛ ਵੀ ਹੈਗਾ ਪੰਜਾਬ ਦੇ ਵਿੱਚ, ਪਰ ਫਿਰ ਵੀ ਪੰਜਾਬ ਦੇ ਵਿੱਚ ਵੋਟ ਕੋਈ ਹੱਲ ਨਹੀਂ ਹੈਗਾ, ਵੋਟ ਸਿਸਟਮ ਕੋਈ ਹੱਲ ਪੰਜਾਬ 'ਚ ਵੀ ਨਹੀਂ ਹੈਗਾ। ਹਥਿਆਰਬੰਦ ਸੰਘਰਸ਼ ਕਹਿੰਦੇ ਆ, ਬਾਕੀ ਸਟੇਟਾਂ ਚ ਕਈਆਂ ਚ ਚੱਲਦਾ, ਉਹ ਤੋਂ ਵੀ ਕਿਨਾਰਾ ਕਰਦੇ ਆ, ਹੋਰ ਕਿਹੜਾ ਢੰਗ ਹੈ ਜਿਹੜਾ ਤੁਸੀਂ ਮਤਲਬ ਜਿਹਨਾਂ ਕਾਮਯਾਬ ਹੋ ਜਾਓ? ਨਹੀਂ, ਅਸੀਂ ਕਿਨਾਰਾ ਬਿਲਕੁਲ ਨਹੀਂ ਕਰਦੇ, ਅਸੀਂ ਕਿਨਾਰਾ ਨਹੀਂ ਕਰਦੇ ਜੀ। ਅੱਜ ਆਪਣੀ ਇਸ ਸਟੇਜ ਤੇ ਬੋਲਦਿਆਂ ਹੋਇਆ ਮੈਨੂੰ ਕੋਈ ਇਹਦੇ ਸੰਗ ਨਹੀਂ, ਜਾਂ ਮੈਂ ਕੋਈ ਲੁਕੋ ਨਹੀਂ ਰੱਖਦਾ ਕਿ ਅਸੀਂ ਉਹਦੇ ਤੋਂ ਕਿਨਾਰਾ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਕਿ ਉਸ ਜਗ੍ਹਾ ਤੇ ਉਹਨਾਂ ਸਟੇਟਾਂ ਦੇ ਵਿੱਚ ਉਹ ਹੀ ਠੀਕ ਕਰ ਲੇ, ਔਰ ਅਸੀਂ ਉਹਦੀ ਜੈ ਜੈਕਾਰ ਕਰਨ ਤੋਂ ਆਪਦੇ ਆਪ ਨੂੰ ਨਹੀਂ ਰੋਕਾਂਗੇ, ਅਸੀਂ ਉਹਦੀ ਜੈ ਜੈਕਾਰ ਕਰਨ ਤੋਂ ਆਪਦੇ ਆਪ ਨੂੰ ਰੋਕਾਂਗੇ ਨਹੀਂ। ਉਹਦੀ ਹਾਂਜੀ, ਤੁਸੀਂ ਵੀ ਹਥਿਆਰ ਚੱਕ ਸਕਦੇ ਜੋ ਪੰਜਾਬ ਦੀ ਜਿਸ ਤਰ੍ਹਾਂ ਦੀ ਰਹਿਣ ਸਹਿਣ ਹੈ ਆ, ਪੰਜਾਬ ਦੀ ਜਿਸ ਤਰ੍ਹਾਂ ਭੂਮੀ ਹੈ ਜਿਸ ਤਰ੍ਹਾਂ ਦੀ, ਹਾਂਜੀ, ਉਹਦੇ ਵਿੱਚ ਸਾਨੂੰ ਅੱਜ ਲੱਗਦਾ ਹੈ ਕਿ ਅੱਜ ਦੀ ਜੋ ਸਥਿਤੀ ਸਾਡੀ ਅੱਜ ਹੈ, ਅੱਜ ਅਸੀਂ ਸਾਡੇ ਲਈ ਰਣ ਠੀਕ ਨਹੀਂ ਹੈਗਾ, ਅੱਜ ਅਸੀਂ ਹਥਿਆਰ ਚੁੱਕਣ ਦੀ ਗੱਲ ਨਹੀਂ ਕਰ ਸਕਦੇ, ਅੱਜ ਨਹੀਂ ਕਰ ਸਕਦੇ। ਪਰ ਤੁਸੀਂ ਇਹਨੂੰ ਮਤਲਬ ਇਹ ਤੋਂ ਕਿਨਾਰਾ ਵੀ ਨਹੀਂ ਕਰਦੇ, ਤੁਸੀਂ ਇਹ ਮਨ ਚ ਸੋਚ ਵੀ ਇਹ ਰੱਖਦੇ ਆ ਵੀ ਜੇ ਹੱਲ ਨਾ ਲੱਭਾ ਤਾਂ ਹਥਿਆਰ ਵੀ ਚੱਕਣੇ ਪੈ ਸਕਦੇ ਆ? ਨਹੀਂ, ਅਸੀਂ ਇਹ ਤੋਂ ਕਿਨਾਰਾ ਬਿਲਕੁਲ ਨਹੀਂ ਕਰਦੇ ਜੀ। ਅਸੀਂ ਕਹਿੰਦੇ ਹਾਂ ਕਿ ਜਿੱਥੇ ਜੋ ਜਗ੍ਹਾ ਤੇ ਕਿੱਥੇ ਲੋਕ ਲੜ ਰਹੇ ਨੇ ਉੱਥੇ ਉਹਨਾਂ ਕੋਲ ਉਹ ਹੀ ਠੀਕ ਰਾਹ ਹੈ। ਵੋਟਾਂ ਨੂੰ ਛੱਡ ਕੇ ਜਦੋਂ ਲੋਕ ਹਥਿਆਰਬੰਦ ਸੰਘਰਸ਼ ਲੜ ਰਹੇ ਨੇ ਤਾਂ ਉੱਥੇ ਉਹਨਾਂ ਲਈ ਉਹੀ ਠੀਕ ਰਾਹ ਹੈ, ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਉਸ ਰਾਹ ਦੀ ਕਰਨੇ ਆ, ਉਹਦੀ ਜੈ ਜੈਕਾਰ ਕਰਨੇ ਆ। ਠੀਕ ਹੈ, ਪਰ ਪੰਜਾਬ ਦੇ ਵਿੱਚ ਅੱਜ ਸਾਡੀ ਹਾਲਤ ਹਥਿਆਰ ਚੱਕਣ ਦੀ ਹੈ ਨਹੀਂ ਗੀ, ਅੱਜ ਸਾਡੀ ਪੋਲੀਟੀਕਲ ਸੈਂਸ ਓਨੀ ਹੈ ਨਹੀਂ, ਸਾਡਾ ਪੋਲੀਟੀਕਲ ਸਿਆਣਾ ਨੌਜਵਾਨ ਓਨਾ ਹੈ ਨਹੀਂ, ਅੱਜ ਪੰਜਾਬ ਦੇ ਵਿੱਚ ਅਸੀਂ ਉਹਦੀ ਗੱਲ ਬਿਲਕੁਲ ਨਹੀਂ ਕਰਾਂਗੇ, ਪਰ ਅਸੀਂ ਵੋਟਾਂ ਤੋਂ ਬਗੈਰ ਹੋਰ ਰਾਹ ਦੀ ਗੱਲ ਜ਼ਰੂਰ ਕਰਨੇ ਆ ਕਿ ਤੀਜਾ ਰਾਹ ਲੱਭਿਆ ਜਾਵੇ, ਸਿਰ ਜੋੜ ਕੇ ਬੈਠਣਗੇ ਪੰਜਾਬ ਦੇ ਲੋਕ, ਔਰ ਵੋਟਾਂ ਤੋਂ ਬਗੈਰ ਕੋਈ ਦੂਜਾ ਰਾਹ ਜ਼ਰੂਰ ਲੱਭਣਗੇ। ਤੇ ਹਰਨੇਕ ਸਿੰਘ ਜੀ, ਇਹ ਕਿਉਂ ਨਹੀਂ ਕਰ ਲੈਂਦੇ ਪੰਜਾਬ ਦੇ ਲੋਕ ਜਦੋਂ ਝੋਨੇ ਦੀ, ਜਿੱਦਾਂ ਹੁਣ ਤੁਸੀਂ ਕਿਹਾ ਵੀ ਫਸਲਾਂ ਦੇ ਜਿਣਸਾਂ ਦੇ ਸਾਨੂੰ ਭਾਅ ਨਹੀਂ ਸਹੀ ਮਿਲਦੇ, ਜਾਂ ਮੰਡੀਆਂ ਦੇ ਵਿੱਚ ਸਾਡਾ ਜਿਹੜਾ ਉਹ ਜਿਹੜਾ ਤੁਹਾਨੂੰ ਅਧਿਕਾਰ ਚਾਹੀਦੇ ਉਹ ਨਹੀਂ ਮਿਲਦੇ, ਤੇ ਜਿਹੜੀ ਆਲੂ ਦੀ ਦਰਖਾਸਤ ਆ ਕਿ ਝੋਨੇ ਦੀ ਫਸਲ ਆ ਇਹ ਇੱਕ ਸਾਲ ਪੰਜਾਬ ਚ, ਤੁਸੀਂ ਏਦਾਂ ਕਿਉਂ ਨਹੀਂ ਸੋਚ ਲੈਂਦੇ ਵੀ ਬੰਦ ਹੀ ਕਰ ਦਈਏ, ਅਸੀਂ ਲਾਈਏ ਹੀ ਨਾ?
ਠੀਕ ਹੈ ਤੁਹਾਡੀ ਗੱਲ, ਪਰ ਅਸਲ 'ਚ ਫਿਰ ਗੱਲ ਉਹੀ ਨਾ ਕਿ ਇਹ ਫੈਸਲਾ ਜਦੋਂ ਅਸੀਂ ਲਵਾਂਗੇ ਬਹੁ ਗਿਣਤੀ ਨਾਲ ਜੁੜਿਆ ਹੋਇਆ। ਔਰ ਮੈਂ ਤੁਹਾਨੂੰ ਜਿਹੜੀ ਆਪਣੀ ਗੱਲ ਦਾ ਪਹਿਲਾ ਹਿੱਸਾ ਸੀ ਕਿ ਅੱਜ ਬਹੁ ਗਿਣਤੀ ਹੈ ਜਿਹੜੀ ਉਹ ਮਤਲਬ ਖੜ ਕੇ ਵੇਖਣ ਵਾਲਿਆਂ ਅਤੇ ਲੱਤਾਂ ਖਿੱਚਣ ਵਾਲਿਆਂ ਦੇ ਨਾਲ ਖੜੀ ਹੋਈ ਹੈ। ਉਹ ਸਾਡੀ ਸਿਆਸੀ ਗਰੀਬੀ ਦਾ ਕਾਰਨ ਹੈ ਕਿ ਅਸੀਂ ਇਹ ਫੈਸਲਾ ਨਹੀਂ ਲੈ ਪਾ ਰਹੇ। ਪਰ ਇਹਦੇ ਨਾਲ ਵੀ ਸਾਨੂੰ ਸਿਰਫ ਮਤਲਬ ਝੋਨੇ ਦੀ ਆਲੂ ਦੀ ਅਸੀਂ ਖੇਤੀ ਰੋਕ ਲਈਏ, ਇਹਦਾ ਇਸ ਸਮੱਸਿਆ ਦਾ ਇਹਦੇ ਨਾਲੋਂ ਚੰਗੇ ਹੱਲ ਹੈ ਨਾ ਸਾਡੇ ਕੋਲ ਜਿਹੜੇ ਅਸੀਂ ਸੁਝਾ ਰਹੇ ਹਾਂ। ਠੀਕ ਹੈ, ਜਿਵੇਂ ਪਤਾ ਹੈ ਕਿ ਪੰਜਾਬ ਦੇ ਵਿੱਚੋਂ ਕੋਈ ਵੀ ਕਾਰਗੋ ਫਲਾਈਟ ਕਿਸੇ ਵੀ ਪਾਸੇ ਨੂੰ ਨਹੀਂ ਜਾਂਦੀ। ਠੀਕ, ਵਿੱਚੋਂ ਕਾਰਗੋ ਫਲਾਈਟ ਕਿਸੇ ਪਾਸੇ ਨੂੰ ਵੀ ਕੋਈ ਨਹੀਂ ਜਾਂਦੀ। ਮਤਲਬ ਕਿ ਸਾਡਾ ਐਕਸਪੋਰਟ ਦਾ ਜਿਹੜਾ ਰਸਤਾ ਰੋਕ ਕੇ ਰੱਖਿਆ ਹੋਇਆ ਹੈ ਪੰਜਾਬ ਨੇ ਔਰ ਕੇਂਦਰ ਦੀ ਸਰਕਾਰ ਦੋਨਾਂ ਨੇ। ਤੁਸੀਂ ਉਹ ਖੋਲਣਾ ਚਾਹੁੰਦੇ ਆ? ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੇ ਕਿਉਂ ਨੀ ਜਿੱਦਾਂ ਆਪਣੇ ਜਦੋਂ ਮਤਲਬ ਹੁਣ ਸਰਕਾਰਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ, ਤੁਸੀਂ ਕਹਿੰਦੇ ਵੀ ਇਹਨਾਂ ਨੇ ਰਸਤੇ ਰੋਕੇ ਆ ਤੁਹਾਡੇ, ਸੈਂਟਰ ਗੌਰਮੈਂਟ ਨੇ, ਮਤਲਬ ਜਿਹੜੀ ਪੰਜਾਬ ਸਰਕਾਰ ਚਾਹੇ ਉਹ ਅਕਾਲੀਆਂ ਦੀ ਹੋਵੇ ਚਾਹੇ ਕਾਂਗਰਸ, ਦੋ ਹੀ ਪਾਰਟੀਆਂ ਪੰਜਾਬ ਚ ਰਹੀਆਂ ਆ। ਪਰ ਜਦੋਂ ਕੋਈ ਵੀ ਸਿਆਸੀ ਲੀਡਰ ਹੈ ਜਿਹੜੇ ਹੁਣ ਮੁੱਖ ਮੰਤਰੀ ਬਣੇ ਆ ਕੈਪਟਨ ਅਮਰਿੰਦਰ ਸਿੰਘ ਜੀ, ਉਹ ਜੇ ਗੁੱਟ ਕੇ ਤੇ ਸਹੁੰ ਖਾ ਕੇ ਕਹਿ ਦਿੰਦੇ ਆ ਜੀ ਮੈਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ਼ ਕਰ ਦਾਂਗੇ, ਤੇ ਕਿਸਾਨ ਸਾਰੇ ਹੀ ਤੁਸੀਂ ਵੀ ਵਿੱਚੇ ਹੀ ਚੱਕ ਕੇ ਵੋਟਾਂ ਉਹਨੂੰ ਪਾ ਦਿੰਦੇ ਆ, ਤੇ ਫਿਰ ਕਿੱਦਾਂ ਯਕੀਨ ਕੀਤਾ ਜਾਵੇ ਤੁਹਾਡਾ ਵੀ ਤੁਸੀਂ ਗਾਹ ਨਹੀਂ ਇਹਨਾਂ ਦਾ ਸ਼ਿਕਾਰ ਹੋਊਗੇ? ਦੇਖੋ ਜੀ, ਇਹਦਾ ਪੰਜਾਬੀਆਂ ਦੀ ਗਲਤੀ ਸੀ ਨਾ ਕਿ ਰਾਜੇ ਦੇ ਆਖੇ ਲੱਗ ਕੇ ਵੀ ਤਾਂ ਵਿੱਚੇ ਆਉਂਦੇ ਆ, ਤੁਸੀਂ ਵੀ ਤਾਂ ਵਿੱਚੇ ਆਉਂਦੇ ਆ। ਤੁਹਾਡੀ ਗੱਲ ਠੀਕ ਹੈ, ਮੈਂ ਕਹਿੰਦਾ ਇਹ ਸਾਡੀ ਗੱਲ ਹੋ ਗਈ ਕਿ ਸਾਡੇ ਪੰਜਾਬੀਆਂ ਦੀ ਸਿਆਸੀ ਗਰੀਬੀ ਹੈ, ਪੋਲੀਟੀਕਲ ਗਰੀਬੀ ਹੈ। ਜਦੋਂ ਗੁਰੂ ਨਾਨਕ ਸਾਹਿਬ ਰਾਜੇ ਸ਼ੀਂਹ ਮੁਕੱਦਮ ਕੁੱਤੇ ਦੀ ਸਾਨੂੰ ਉਹਨਾਂ ਨੇ ਇੱਕ ਸਮਝ ਦੇ ਦਿੱਤੀ, ਅਸੀਂ ਪੰਜਾਬੀਆਂ ਨੇ ਸ਼ੀਂਹ ਤੇ, ਸ਼ੇਰ ਤਾਂ ਨਹੀਂ ਕਹਿ ਸਕਦੇ ਸ਼ੀਂਹ ਨੂੰ, ਸ਼ੀਂਹ ਅਸਲ 'ਚ ਜਦੋਂ ਪੰਜਾਬੀ ਦਾ ਹੀ ਸ਼ਬਦ ਵਰਤਦੇ ਹਾਂ ਤੇ ਉਹ ਮਾਫ਼ ਕਰਿਆ ਜੇ ਹਲਕਾ ਕੁੱਤੇ ਦੇ ਤੌਰ 'ਤੇ ਅਸੀਂ ਉਹਨੂੰ ਲੈਂਦੇ ਹਾਂ। ਸ਼ੀਂਹ ਸ਼ੀਂਹ ਮਤਲਬ ਜਦੋਂ ਅਸੀਂ ਕਹਿੰਦੇ ਹਾਂ, ਸ਼ੇਰ ਨਹੀਂ ਕਹਿੰਦੇ ਸ਼ੀਂਹ। ਤਾਂ ਇਹ ਸਾਡੇ ਪੰਜਾਬੀਆਂ ਦੀ ਸਿਆਸੀ ਗਰੀਬੀ ਸੀ ਕਿ ਅਸੀਂ ਸ਼ੀਂਹ ਉੱਤੇ ਵਿਸ਼ਵਾਸ ਕਰ ਲਿਆ, ਗੁਰੂ ਨਾਨਕ ਸਾਹਿਬ ਤੇ ਘੱਟ ਕੀਤਾ। ਸੋ ਇਹ ਆ ਵੀ ਜਦੋਂ ਗੁਟਕੇ ਦੀ ਸਹੁੰ ਖਾਣੀ, ਇਹ ਸਾਰਾ ਕੁਛ ਅਸੀਂ ਤਾਂ ਉਦੋਂ ਹੀ ਕਿਹਾ ਸੀ ਕਿ ਇਹ ਇੱਕ ਰਾਜੇ ਦੀ ਔਲਾਦ ਹੈ, ਇਹਦੇ ਵਿੱਚ ਰਾਜਿਆਂ ਵਾਲੇ ਔਗਣ ਪੂਰੇ ਦੇ ਪੂਰੇ ਪਏ ਨੇ। ਔਰ ਅੱਜ ਤੁਸੀਂ ਯਕੀਨ ਕਰੋ ਕਿ ਪੰਜਾਬ ਦਾ ਉਹ ਜਿਹੜਾ ਅਮਰਿੰਦਰ ਸਿੰਘ, ਇਹ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਿਆ, ਉਹ ਇੱਕ ਰਾਜੇ ਦੇ ਤੌਰ ਤੇ ਵਿਚਰ ਰਿਹਾ। ਉਹਦਾ ਕਰੈਕਟਰ, ਉਹਦੀ ਪ੍ਰੈਕਟਿਸ ਬਿਲਕੁਲ ਇੱਕ ਰਾਜੇ ਵਾਲੀ ਹੈ। ਇਸ ਤਰ੍ਹਾਂ ਦੇ ਰਾਜੇ ਆਯਾਸ਼, ਮੇਰੇ ਖਿਆਲ ਸ਼ਬਦ ਜੇ ਜ਼ਿਆਦਾ ਸਖਤ ਨਹੀਂ ਤਾਂ ਆਯਾਸ਼ ਬੇਈਮਾਨ ਔਰ ਵਿਚਾਰ ਦੇ ਸਕਦੇ ਜਿਹੜੇ ਵੀ ਦੇਣੇ। ਹਾਂਜੀ, ਮੈਂ ਕਿਹਾ ਤੁਸੀਂ ਆਪਣੇ ਵਿਚਾਰ ਖੁੱਲ ਕੇ ਦੇ ਸਕਦੇ ਜਿਹੜੇ ਵੀ ਦੇਣੇ। ਹਾਂ ਨਹੀਂ, ਮੈਂ ਵੀ ਡਰਨਾ ਜੀ, ਮੈਨੂੰ ਵੀ ਇਦੋਂ ਗੱਲ ਆਉਂਦਾ ਜ਼ਿਆਦਾ ਸੱਚ ਬੋਲਣ ਲੱਗਿਆ। ਠੀਕ, ਸੋ ਮੈਂ ਕਹਿ ਰਿਹਾ ਵੀ ਉਹਦੇ ਵਿੱਚ ਉਹੀ ਗੁਣ ਸੀ, ਉਹਨੇ ਉਹੀ ਕੀਤਾ ਜੋ ਉਹਦੇ ਖੂਨ ਨੇ ਉਹਨੂੰ ਸਿਖਾਇਆ। ਮੈਂ ਨਹੀਂ ਕਹਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੁਛ ਵੀ ਗਲਤ ਕੀਤਾ, ਉਹ ਇੱਕ ਰਾਜਾ ਹੈ, ਉਹਦੇ ਵਿੱਚ ਰਾਜਿਆਂ ਵਾਲੇ ਹੀ ਸਾਰੇ ਗੁਣ ਨੇ, ਔਰ ਰਾਜਿਆਂ ਤੋਂ ਇਹੀ ਉਮੀਦ ਕੀਤੀ ਜਾ ਸਕਦੀ ਜੋ ਉਹਨੇ ਕੀਤਾ। ਗੁਟਕਾ ਉਹਦਾ ਇੱਕ ਸੰਦ ਸੀ, ਉਹਦਾ ਹਥਿਆਰ ਸੀ, ਧਰਮ ਉਹਦਾ ਇੱਕ ਸੰਦ ਸੀ ਜਿਹਨੂੰ ਉਹਨੇ ਵਰਤਿਆ ਆਪਦੇ ਹਿੱਤਾਂ ਲਈ, ਧਰਮ ਨੂੰ, ਗੁਟਕੇ ਨੂੰ ਉਹਨੇ ਆਪਦੇ ਹਿੱਤਾਂ ਲਈ ਵਰਤਿਆ, ਔਰ ਅਸੀਂ ਉਹਦੇ 'ਤੇ ਯਕੀਨ ਕੀਤਾ, ਸਾਡੀ ਗਲਤੀ ਸੀ। ਇਹ ਆਉਣ ਵਾਲੇ ਸਮੇਂ 'ਚ ਵੇਖੋ ਵੀ ਪੰਜਾਬ ਦੇ ਲੋਕ ਦੁਬਾਰਾ ਗਲਤੀ ਕਰਦੇ ਨੇ। ਨੇਕ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਹੋਰ ਰਾਜੇ ਵਰਗਾ, ਕੋਈ ਹੋਰ
ਜਿਹੜੇ ਮਤਲਬ ਅਮੀਰ ਲੋਕ ਹੀ ਸਿਆਸਤਦਾਨ ਆ ਦੁਨੀਆਂ ਦੇ ਵਿੱਚ ਅੱਜ ਕੱਲ੍ਹ, ਖਾਸ ਤੌਰ ਤੇ ਭਾਰਤ ਦੇ ਵਿੱਚ, ਕੱਲ ਨੂੰ ਹੋਰ ਆਊਗਾ ਉਹ ਫਿਰ ਕਿਸੇ ਮਤਲਬ ਧਾਰਮਿਕ ਗ੍ਰੰਥ ਦੀ ਸੌਂ ਖਾ ਕੇ ਕਹੂਗਾ, ਤੁਸੀਂ ਕਹਿਣਾ ਨਹੀਂ ਜੀ ਉਹ ਗਲਤ ਸੀਗਾ ਪਹਿਲਾਂ, ਹੁਣ ਠੀਕ ਹੈ ਇਹਦੇ ਮਗਰ ਮੋਟਾ ਪਾ ਦਿਓ। ਨਹੀਂ, ਸਾਡੀ ਮਿਹਨਤ ਸਾਨੂੰ ਲੱਗਦਾ ਜਾਈ ਨਹੀਂ ਜਾਵੇਗੀ। ਹਾਂਜੀ, ਕਿ ਬੇਸ਼ੱਕ ਸਾਡੀ ਤਾਕਤ ਘੱਟ ਏ, ਸਾਡੇ ਕੋਲ ਸੋਰਸ ਘੱਟ ਨੇ, ਸਾਡੇ ਕੋਲ ਪਹੁੰਚ ਘੱਟ ਏ, ਕਿਉਂਕਿ ਸਾਡਾ ਜਿਹੜਾ ਦੁਸ਼ਮਣ ਏ ਉਹਦੇ ਕੋਲ ਕਿੰਨੇ ਹਥਿਆਰ ਨੇ ਸਾਡੇ ਖਿਲਾਫ਼ ਵਰਤਣ ਲਈ, ਉਹਦੇ ਕੋਲ ਟੀਵੀ, ਰੇਡੀਓ, ਇਹ ਵੱਖ ਵੱਖ ਚੈਨਲ, ਸੋਸ਼ਲ ਮੀਡੀਆ, ਬਹੁਤ ਕੁਛ ਏ। ਪਰ ਇਹ ਵੀ ਸਾਡੀ ਮਿਹਨਤ ਬਿਲਕੁਲ ਅਜਾਈ ਨਹੀਂ ਜਾਵੇਗੀ। ਆਉਣ ਵਾਲੇ ਸਮੇਂ ਸਾਨੂੰ ਪੰਜਾਬ ਤੋਂ ਕੋਈ ਨਾ ਕੋਈ ਸੁੱਖ ਦਾ ਸੁਨੇਹਾ ਜ਼ਰੂਰ ਮਿਲੇਗਾ। ਪੰਜਾਬ ਦੇ ਲੋਕਾਂ ਦੀ ਸਮਝ ਬਦਲੀ ਹੋਈ, ਪੰਜਾਬ ਦੇ ਲੋਕਾਂ ਦੀ ਪ੍ਰੈਕਟਿਸ ਬਦਲੀ ਹੋਈ, ਤੁਹਾਨੂੰ ਆਉਣ ਵਾਲੇ ਸਮੇਂ 'ਚ ਜ਼ਰੂਰ ਦਿਸੇਗੀ। ਤੇ ਬਹੁਤ ਵਧੀਆ ਤੁਹਾਡਾ ਹੱਲ ਲੱਗਾ ਗੱਲ, ਬਈ ਆਉਣ ਵਾਲੇ ਸਮੇਂ 'ਚ ਮਤਲਬ ਚੰਗੀ ਗੱਲ ਮਿਲੂਗਾ, ਕਿਉਂਕਿ ਬਾਹਰ ਪੰਜਾਬੀ ਜਿੱਥੇ ਵੀ ਬੈਠਾ ਹੈ ਉਹ ਆਪਣੇ ਪੰਜਾਬ ਨਾਲ, ਆਪਣੀ ਧਰਤੀ ਨਾਲ ਜੁੜਿਆ ਹੋਇਆ, ਉਹ ਇਹੀ ਆਸ ਰੱਖਦਾ ਹੈ ਕਿ ਉਹਨੂੰ ਚੰਗੀ ਖਬਰ ਤੇ ਪੰਜਾਬ ਜਿਹੜਾ ਇੱਕ ਖੁਸ਼ਹਾਲ ਸੂਬਾ ਬਣ ਕੇ ਪੂਰੀ ਦੁਨੀਆਂ ਦੇ ਵਿੱਚ ਵਿਚਰੇ। ਤੇ ਤੁਸੀਂ ਜਿਹੜੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਆ, ਜਿੱਦਾਂ ਮੁੱਖ ਪਾਰਟੀਆਂ ਦੀ ਤਾਂ ਆਪਾਂ ਗੱਲ ਕਰ ਹੀ ਲਈ ਆ, ਬਈ ਕਾਂਗਰਸ ਹੋਵੇ ਚਾਹੇ ਅਕਾਲੀ ਹੋਵੇ, ਉਹਨਾਂ ਨੇ ਤੁਹਾਡੇ ਨਾਲ ਸਮੇਂ ਸਮਾਂ ਧੋਖਾ ਕੀਤਾ ਕਿਸਾਨਾਂ ਨਾਲ, ਤੇ ਪਰ ਆਮ ਆਦਮੀ ਪਾਰਟੀ ਨਵੀਂ ਪਾਰਟੀ ਆਈ, ਤੁਸੀਂ ਉਹਨੇ ਕਿਹਾ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਹੋਈ ਆ, ਤੇ ਬੈਂਸ ਭਰਾਵਾਂ ਦੀ ਪਾਰਟੀ ਆ ਜਿਹੜੀ ਆ ਮਤਲਬ ਲੋਕ ਇਨਸਾਫ਼ ਪਾਰਟੀ ਉਹ ਵੀ ਆ, ਜਾਂ ਤੁਸੀਂ ਕਿਸਾਨ ਕੋਈ ਆਪਣੀ ਪਾਰਟੀ ਖੜੀ ਕਰਨੀ ਚਾਹੁੰਦੇ ਪੰਜਾਬ ਦੇ ਵਿੱਚ ਜਿਹੜੀ ਕੋਈ ਨਵੀਂ ਤਬਦੀਲੀ ਲਿਆਊਗੀ, ਜਾਂ ਇਹਨਾਂ ਦੇ ਵਿੱਚੋਂ ਕਿਸੇ ਦਾ ਸਾਥ ਦਊਗੇ? ਨਹੀਂ, ਅਸੀਂ ਮਤਲਬ ਆਉਣ ਵਾਲੇ ਸਮੇਂ ਚ ਸ਼ਾਇਦ ਆਪਣੀ ਪਹਿਲੀ ਗੱਲ ਚ ਕੋਈ ਲੰਮੀ ਨਹੀਂ ਹੋਈ ਕਿ ਸਾਨੂੰ ਇਹਦੇ ਤੇ ਵੋਟ ਸਿਸਟਮ ਤੇ ਵਿਸ਼ਵਾਸ ਹੈ ਨਹੀਂਗਾ। ਪਰ ਵੋਟ ਤੇ ਤੁਸੀਂ ਪਾਉਂਦੇ ਆ ਭਾਵੇਂ ਵਿਸ਼ਵਾਸ ਨਹੀਂਗਾ? ਨਹੀਂ, ਅਸੀਂ ਪਾਉਂਦੇ ਵੀ ਨਹੀਂਗੇ, ਯਕੀਨ ਕਰੋ ਕਿ ਅਸੀਂ ਅੱਜ ਤੱਕ ਮਤਲਬ ਹਾਂਜੀ ਜਿੰਨੇ ਕਿਸਾਨ ਆ ਪੰਜਾਬ ਦੇ ਲੋਕ ਆ ਵੋਟ ਪਾਉਂਦੇ ਨਹੀਂ। ਨਹੀਂ, ਆ ਫਿਰ ਉਹੀ ਗੱਲ ਨਾ ਕਿ ਅਸੀਂ ਸਾਰਿਆਂ ਨੂੰ ਮਤਲਬ ਬਾਈਕਾਟ ਵਾਲੀ ਗੱਲ ਤੇ ਨਹੀਂ ਲਿਆ ਸਕੇ, ਨਾ ਹੀ ਅਸੀਂ ਮਤਲਬ ਇਹ ਵੀ ਨਹੀਂ ਕਰਦੇ, ਸਾਡੀ BKU ਡਕਾਉਂਦਾ ਇਸ ਗੱਲ ਤੇ ਨਹੀਂ ਹੈ ਕਿ ਬਾਈਕਾਟ ਕੀਤਾ ਜਾਵੇ, ਪਰ ਅਸੀਂ ਮਤਲਬ ਆਗੂ ਨੇ ਅਸੀਂ ਵੋਟ ਦੇ ਸਿਆਸਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਅਸੀਂ ਕਿਸਾਨਾਂ ਨੂੰ ਇਹ ਕਹਿਣੇ ਆ ਕਿ ਇਹ ਖਲ ਜਗਣ ਹੈ ਜਿਹੜਾ, ਇਹਦੇ ਚੋਂ ਤੁਸੀਂ ਕੁਛ ਕੱਢਣਾ ਚਾਹੋਗੇ ਤੇ ਮਿਲਣਾ ਨਹੀਂ ਗਾ, ਪਰ ਤੁਸੀਂ ਆਜ਼ਾਦ ਜੇ ਕਿ ਜੋ ਵੀ ਫੈਸਲਾ ਲੈਣਾ ਚਾਹੋ ਲੈ ਸਕਦੇ ਜੇ, ਪਰ ਸਾਡਾ ਪਿੰਡ ਆਗੂ ਤੱਕ ਜਿਹੜਾ ਉਹ ਵੋਟ ਸਿਆਸਤ ਦੇ ਵਿੱਚ ਹਿੱਸਾ ਨਹੀਂ ਲੈ ਸਕਦਾ। ਸਾਡਾ ਪਿੰਡ ਆਗੂ ਜਦੋਂ ਤੁਸੀਂ ਵੋਟ ਹੀ ਨਹੀਂ ਪਾਉਂਦੇ, ਤੁਸੀਂ ਉਹਨਾਂ ਦੇ ਲੋਕਾਂ ਦੇ ਆਪ ਦਾ ਫੈਸਲਾ ਛੱਡ ਦਿੰਦੇ ਆ, ਤੁਹਾਡਾ ਫਿਰ ਯੂਨੀਅਨ ਦਾ, ਤੁਹਾਡੀ ਆਪਣੀ ਸੰਸਥਾ ਦਾ ਤੇ ਕੋਈ ਫੈਸਲਾ ਹੀ ਨਾ ਹੋਇਆ। ਨਹੀਂ, ਬੇਸ਼ੱਕ ਮੁੱਖ ਮੰਤਰੀ ਚੁਣਨ ਦੇ ਵਿੱਚ, MLA ਚੁਣਨ ਦੇ ਵਿੱਚ, MP ਚੁਣਨ ਦੇ ਵਿੱਚ ਸਾਡਾ ਕੋਈ ਫੈਸਲਾ ਨਹੀਂ ਹੈ, ਪਰ ਅਸੀਂ ਇਹ ਕਹਿ ਰਹੇ ਨਾ ਕਿ ਇਸ ਚਿੱਕੜ ਦੇ ਵਿੱਚੋਂ ਸਾਨੂੰ ਐਸੀ ਮੱਝ ਕੋਈ ਵੀ ਮਿਲਦੀ ਨਹੀਂ ਗੀ ਕਿ ਜਿਹੜੀ ਸਾਫ਼ ਹੋਵੇ, ਜਿਹਨੂੰ ਅਸੀਂ ਚੁਣ ਸਕੀਏ। ਅਸੀਂ ਇਹ ਮੰਨਦੇ ਹਾਂ ਕਿ ਅੱਜ ਜਦੋਂ ਅਸੀਂ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਸੰਦਰਭ 'ਚ ਗੱਲ ਕਰੀਏ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾ ਦਿੱਤਾ, ਅਸੀਂ ਮੰਨਦੇ ਹਾਂ ਕਿ ਅੱਜ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਨਹੀਂ ਹੈ। ਅੱਜ ਵੀ ਰਾਜ ਜਿਹੜੀ ਉਹ ਕਾਰਪੋਰੇਟ ਤੇਰੇ ਉਹਨਾਂ ਦਾ ਹੀ ਹੈ। ਜੇ ਬਾਦਲ ਸੀ, ਬਾਦਲ ਕੈਪਟਨ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਵੀ ਉਹੀ ਧਿਰ ਕਾਬਜ਼ ਸੀ ਰਾਜ ਸੱਤਾ ਤੇ। ਇਹਨਾਂ ਨੂੰ ਅਸੀਂ ਤਾਂ ਪੰਜਾਬੀ 'ਚ ਕਹੀਏ ਤਾਂ ਅਸੀਂ ਇਹਨਾਂ ਨੂੰ ਦਲਾਲ ਹਾਕਮ ਕਹਿੰਦੇ ਹਾਂ ਕਿ ਦਲਾਲ ਨੇ। ਸਾਨੂੰ ਇਹ ਲੱਗਦਾ ਕਿ ਵੋਟ ਪਾ ਕੇ ਅਸੀਂ ਸਿਰਫ ਦਲਾਲ ਬਦਲ ਸਕਦੇ ਹਾਂ, ਦਲਾਲ ਆਪਦੀ ਮਰਜ਼ੀ ਦਾ ਚੁਣ ਸਕਦੇ ਹਾਂ ਕਿ ਕਿਹੜਾ ਦਲਾਲ ਹੈ ਜਿਹੜਾ ਉਹ ਮਤਲਬ ਚੰਗੀ ਦਲਾਲੀ ਕਰੇਗਾ, ਪਰ ਹਾਕਮ ਹਾਕਮ ਉਹੀ ਧਿਰਾਂ ਰਹਿਣਗੀਆਂ। ਹਾਕਮ ਜਿਹੜੀ ਕਾਰਪੋਰੇਟ ਘਰਾਣਾ ਹੈ, ਸਰਮਾਏਦਾਰ ਤੇਰੇ, ਹਾਕਮ ਉਹੀ ਰਹੇਗੀ।
ਸਾਡਾ ਮਤਲਬ ਹਾਕਮ ਬਦਲਦਾ ਹੈ, ਤੇ ਹਾਕਮ ਬਦਲਣ ਦਾ ਜਿਹੜਾ ਸਾਨੂੰ ਤਰੀਕਾ ਲੱਗਦਾ ਕਿ ਵੋਟ ਸਿਆਸਤ ਨਹੀਂ ਗੀ, ਵੋਟ ਹਾਕਮ ਨਹੀਂ ਬਦਲ ਸਕਦਾ। ਜਿਹੜੇ ਪੰਜਾਬ ਦੇ ਜਿੰਨੇ ਕਿਸਾਨ ਆ ਤੁਹਾਡੀ ਯੂਨੀਅਨ ਆ ਜਾਂ ਜਿੰਨੇ ਤੁਸੀਂ ਸੰਘਰਸ਼ ਤੇ ਜਾਂ ਹੋਰ ਪਾਸੇ ਜ਼ੋਰ ਲਾਉਂਦੇ ਆ, ਵਿਦੇਸ਼ਾਂ ਦੇ ਵਿੱਚ ਪੰਜਾਬੀ ਬੈਠੇ ਆ, ਕਿਉਂ ਨਹੀਂ ਤੁਸੀਂ ਪਿੰਡ ਪੱਧਰ ਤੇ ਇਹ ਸ਼ੁਰੂ ਕਰਦੇ ਵੀ ਜਿਹੜੇ ਵੀ ਕਿਸਾਨ ਕੋਈ ਕਰਜ਼ਾ ਲੈਂਦਾ ਜਾਂ ਕਿੱਦਾਂ ਆ, ਉਹ ਪਿੰਡ 'ਚ ਲੋਕ ਇਕੱਠੇ ਹੋ ਕੇ ਆਪਣੇ ਤਰੀਕੇ ਨਾਲ ਉਹਦੀ ਮਦਦ ਕਰਨ, ਵੀ ਉਹਨੂੰ ਕਰਜ਼ਾ ਲੈਣਾ ਹੀ ਨਾ ਪਵੇ। ਹੁਣ ਗੱਲ ਤਾਂ ਹੈ ਨਾ ਕਿ ਸਾਰੇ ਤਾਂ ਅੱਗ ਦੇ ਵੀ ਸੜਦੇ ਪਏ ਨੇ, ਦੂਜੇ ਦੀ ਅੱਗ ਬੁਝਾਵੇ ਕੌਣ? ਦੇਖੋ ਅਸੀਂ ਸੰਘਰਸ਼ ਦਾ ਇਹ ਤਰੀਕਾ ਸਾਡਾ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਅੱਜ ਪੰਜਾਬ ਦੇ ਕਿਸਾਨ ਤੋਂ ਜਦੋਂ ਬੈਂਕ ਵਾਲੇ ਕਰਜ਼ਾ ਮੰਗਣ ਆਉਂਦੇ ਨੇ, ਅਸੀਂ ਉਹਨੂੰ ਕਹਿੰਦੇ ਹਾਂ ਕਿ ਸਾਡਾ ਉਹਨਾਂ ਨਾਲ ਸਿੱਧੀ ਗੱਲ ਇਹ ਕਿ ਅਸਲ ਦੇ ਵਿੱਚ ਅਸੀਂ ਤੁਹਾਡੇ ਪੈਸੇ ਦੇਣੇ ਹੀ ਨਹੀਂ ਗੇ, ਆਪਣਾ ਪੈ ਗਿਆ ਜੀ ਘਰ ਦਾ ਰੌਲਾ, ਤੁਸੀਂ ਐਂ ਕਰੋ ਸਰਕਾਰ ਨੂੰ ਬੁਲਾਓ, ਸਾਡੇ ਨਾਲ ਟੇਬਲ ਤੇ ਬਿਠਾਓ ਤੇ ਸਾਡੇ ਨਾਲ ਹਿਸਾਬ ਕਰਾਓ ਸਰਕਾਰ ਦਾ, ਅਸਲ ਚ ਅਸੀਂ ਸਰਕਾਰ ਨੇ ਸਾਡੇ ਪੈਸੇ ਦੇਣੇ ਨੇ ਸਾਡੇ ਕੋਲ। ਵੇਖੋ ਉਹਦਾ ਸਿੱਧਾ ਜਵਾਬ ਏ ਕਿ 1947 ਤੋਂ ਅੱਜ 2018 ਦੇ ਵਿੱਚ ਅਸੀਂ 72ਵੇਂ ਸਾਲ ਦੇ ਵਿੱਚ ਆ, ਠੀਕ ਹੈ, 72 ਸਾਲ ਹਿੰਦੁਸਤਾਨ ਦੇ, ਇਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਕਿਸਾਨ ਨੂੰ ਉਹਦਾ ਵਾਜਬ ਰੇਟ ਮਿਲਿਆ ਨੀਗਾ, ਪਰ ਪੰਜਾਬ ਦੇ ਕਿਸਾਨ ਦਾ ਅਸੀਂ ਕਹਿੰਦੇ ਹਾਂ ਇੰਨਾ ਜਿਗਰਾ ਵੱਡਾ ਹੈ ਕਿ ਉਹ ਮਾਫ਼ ਕਰ ਸਕਦਾ, ਉਹ ਮਾਫ਼ ਕਰ ਸਕਦਾ ਹਿੰਦੁਸਤਾਨ। ਅਸੀਂ ਕਹਿੰਦੇ ਕਿ ਆਪਣਾ ਮਨਮੋਹਨ ਸਿੰਘ ਦੀ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਤੈਅ ਕੀਤਾ ਆਪਦੀ ਮਰਜ਼ੀ, ਕਿਸਾਨਾਂ ਦੇ ਦਬਾਅ ਹੇਠ ਆਪਦੀ ਮਰਜ਼ੀ ਨਾਲ ਇੱਕ ਬੰਦੇ ਨੂੰ ਤੈਅ ਕਰਤਾ ਕਿ ਇਹ ਬੰਦਾ ਸਿਫਾਰਿਸ਼ ਕਰੇਗਾ, ਜੋ ਕਹੇਗਾ ਅਸੀਂ ਇਹਦੀ ਗੱਲ ਮੰਨ ਕੇ ਉਹਨੂੰ ਲਾਗੂ ਕਰਾਂਗੇ ਔਰ ਹਿੰਦੁਸਤਾਨ ਦੇ ਕਿਸਾਨਾਂ ਦੀ ਹਾਲਤ ਸੁਧਾਰਾਂਗੇ। ਸਵਾਮੀਨਾਥਨ ਨੇ 2006 ਦੇ ਵਿੱਚ ਰਿਪੋਰਟ ਦਿੱਤੀ, ਮਨਮੋਹਨ ਸਿੰਘ ਦੀ ਕੇਂਦਰ ਦੇ ਵਿੱਚ ਸਰਕਾਰ ਸੀ ਜਿਹੜੀ ਕਾਂਗਰਸ ਦੀ, ਉਹਨੇ ਉਹਨੂੰ ਲਾਗੂ ਹੀ ਨਹੀਂ ਕੀਤਾ। 2017 ਦੇ ਵਿੱਚ ਮੋਦੀ ਨੇ, ਬੀਜੇਪੀ ਦੀ ਸਰਕਾਰ ਨੇ ਉਹਨੂੰ ਮੁੱਦਾ ਬਣਾ ਕੇ ਉਹਨੂੰ ਸਾਡੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਲਾਰਾ ਲਾ ਕੇ ਸਰਕਾਰ ਦੇ ਵਿੱਚ ਆ ਗਈ, ਪਰ ਲਾਗੂ ਉਹਨਾਂ ਵੀ ਨਹੀਂ ਕੀਤਾ। ਠੀਕ ਹੈ, ਅੱਜ ਅਸੀਂ ਕਹਿੰਦੇ ਹਾਂ ਕਿ ਸਾਨੂੰ 12 ਸਾਲ ਹੋ ਗਏ 2006 ਦੇ ਵਿੱਚ ਜਦੋਂ ਇਹ ਰਿਪੋਰਟ ਆਈ ਸੀ, ਚਲੋ ਅਸੀਂ 72 ਸਾਲ ਦਾ ਹਿਸਾਬ ਕਰਨੇ ਆ, ਪਰ 12 ਸਾਲ ਦਾ ਹਿਸਾਬ ਕਰੇ ਸਾਡੇ ਨਾਲ 12 ਸਾਲ ਦਾ, ਜਦੋਂ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਰੇਟ ਜਿਹੜਾ ਤੈਅ ਕਰਦੇ ਹਾਂ ਤਾਂ 10 ਕਿੱਲੇ ਅਸੀਂ ਜ਼ਮੀਨ ਮੰਨਣੇ ਆ ਪੰਜਾਬ ਦੇ ਵਿੱਚ ਐਵਰੇਜ, ਕਿਸੇ ਕੋਲ 2 ਕਿੱਲੇ ਆ, ਕਿਸੇ ਕੋਲ 40 ਵੀ ਹੈਗੀ ਹੈ, 10 ਕਿੱਲੇ ਐਵਰੇਜ ਹੈ। ਤਾਂ 10 ਕਿੱਲੇ ਵਾਲੇ ਕਿਸਾਨ ਦਾ 2,88,00,000 ਰੁਪਇਆ ਸਰਕਾਰ ਵੱਲੇ ਬਚਦਾ ਹੈ। ਜੇ 2006 ਚ ਸਵਾਮੀਨਾਥਨ ਕਮਿਸ਼ਨ ਦੀ ਹੁੰਦੀ ਤਾਂ 2018 ਆਉਂਦਿਆਂ ਅੱਜ ਸਾਡਾ 2,88,00,000 ਰੁਪਇਆ ਇੱਕ ਕਿਸਾਨ ਦਾ ਸਰਕਾਰ ਵੱਲੇ ਬਚਦਾ ਪਿਆ। ਅਸੀਂ ਕਿਹੜਾ ਉਹਦਾ ਪੈਸਾ ਦੇ, ਸਾਨੂੰ ਦੇਣ, ਸਾਡੇ ਨਾਲ ਟੇਬਲ ਤੇ ਬੈਠਣ, ਹਿਸਾਬ ਕਰਨ, ਸਾਨੂੰ ਇਹਨਾਂ ਲਾਰਾ ਲਾਇਆ ਅਸੀਂ ਸਵਾਮੀਨਾਥਨ ਦਾ, ਅਸੀਂ ਵੋਟਾਂ ਪਾ ਕੇ ਸਰਕਾਰ ਇਹਨਾਂ ਦੀ ਬਣ ਗਈ, ਲੋਕਾਂ ਨੇ ਵੋਟਾਂ ਪਾਈਆਂ, ਔਰ ਇਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ, ਸਾਡਾ ਹਿਸਾਬ ਕਰਨ, ਸਾਨੂੰ ਦੇਣ। ਵਾਰ ਵਾਰ ਉੱਥੇ ਆ ਜਾਂਦਾ ਮੇਰਾ ਸਵਾਲ ਵੀ ਮੁੜ ਕੇ ਉੱਥੇ ਆ ਜਾਂਦਾ ਕਿ ਤੁਸੀਂ ਕਿੰਨੀ ਵਾਰੀ ਭੇਜਣੇ ਗਏ ਆ, ਕਿੰਨੀ ਵਾਰੀ ਧੋਖੇ ਜਾਏ ਆ, ਤੇ ਹਰੇਕ ਵਾਰੀ ਤੁਸੀਂ ਇਹ ਕਹਿੰਦੇ ਆ ਬਈ ਹੁਣ 12 ਸਾਲ ਤੋਂ ਜਿਹੜੀ ਆ ਤੁਸੀਂ ਗੱਲ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਦੀ ਗੱਲ ਕੀਤੀ ਆ, ਇਹਦੇ ਚ ਵੀ ਤੁਹਾਡੇ ਨਾਲ
ਪਹਿਲਾਂ ਕਾਂਗਰਸ ਨੇ ਵਾਧਾ ਕੀਤਾ, ਫਿਰ ਮੋਦੀ ਸਾਹਿਬ ਨੇ ਵਾਧਾ ਕੀਤਾ, ਕੱਲ ਨੂੰ ਕੋਈ ਇੱਕ ਨਵਾਂ ਹੋਰ ਆ ਜਾਊਗਾ ਉਹ ਵਾਧਾ ਕਰ ਲਊਗਾ, ਤੁਸੀਂ ਫੇਰ ਲੁੱਟੇ ਜਾਓਗੇ। ਤੇ ਇਹਦੇ ਲਈ ਕੋਈ ਇਹੋ ਜਿਹਾ ਹੱਲ ਦੱਸੋ ਜਿਹਦੇ ਨਾਲ ਪੰਜਾਬ ਦੇ ਲੋਕ ਆਪਣਾ ਮਤਲਬ ਮਸਲਿਆਂ ਦਾ ਹੱਲ ਕਰ ਸਕਣ। ਅਸੀਂ ਵੇਖੋ, ਸਾਨੂੰ ਇਹ ਲੱਗਦਾ ਹੈ ਕਿ ਇਹਦੇ ਦੋਸ਼ੀ ਅਸੀਂ ਵੀ ਹਾਂ, ਕਿ ਸਾਨੂੰ ਜਿੰਨਾ ਕੁਛ ਅਸੀਂ ਕਰ ਸਕਦੇ ਸਾਂ, ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜੋ ਕੁਛ ਉਹ ਕਰ ਸਕਦੀਆਂ ਸੀ, ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਾਡੇ ਤੋਂ ਵੀ ਫੇਲੀਅਰ ਰਹੇ ਹਾਂ ਅਸੀਂ, ਅਸੀਂ ਉਹ ਕਰ ਨਹੀਂ ਸਕੇ, ਕਿਉਂਕਿ ਇੱਕ ਪਾਸੇ ਤਾਂ ਲੁਟੇਰੀ ਜਮਾਤ ਏ, ਉਹਨੇ ਆਪਦਾ ਪੂਰਾ ਤਨਦੇਹੀ ਨਾਲ ਲੋਕਾਂ ਨੂੰ ਲੁੱਟਿਆ, ਪਰ ਅਸੀਂ ਜਦੋਂ ਆਪਦੇ ਸਿਰ ਤੇ ਓਟ ਲਿਆ ਕਿ ਅਸੀਂ ਬਚਾਉਣ ਵਾਲੇ ਹਾਂ ਇਹਨਾਂ ਨੂੰ, ਅਸੀਂ ਸੱਚ ਦੱਸਣ ਵਾਲੇ ਹਾਂ, ਤਾਂ ਸਾਡੀ ਜਿਹੜੀ ਮਿਹਨਤ ਸੀ ਕਿਤੇ ਨਾ ਕਿਤੇ ਉਹਦੇ ਵਿੱਚ ਕਮੀ ਰਹੀ। ਅਸੀਂ ਮੰਨਦੇ ਹਾਂ ਕਿ ਪਿਛਲੇ ਸਮੇਂ 'ਚ ਅਸੀਂ ਉਹਨਾਂ ਉਨੀ ਮਿਹਨਤ ਉਨੀ ਆਪਦੇ ਅਸੀਂ ਫਰਜ਼ ਪੂਰਾ ਨਹੀਂ ਕਰ ਸਕੇ, ਪਰ ਹਰ ਵਾਰੀ ਇਹ ਹੈ ਕਿ ਹਰ ਵਾਰੀ ਜਦੋਂ ਵੀ ਇਹ ਨਵਾਂ ਨਾਟਕ ਆਉਂਦਾ ਹੈ, ਹਰ ਵਾਰੀ ਜਦੋਂ ਵੀ ਨਵੀਂ ਬਾਜੀ ਪੈਂਦੀ ਹੈ, ਅਸੀਂ ਇਹਨੂੰ ਬਾਜੀ ਕਹਿੰਦੇ ਹਾਂ ਕਿ ਆਪਣੇ ਵੇਖਿਆ ਤੁਸੀਂ ਪੰਜਾਬ ਦੇ ਵਿੱਚ ਬਾਜੀ ਪੈਂਦੀ ਹੁੰਦੀ ਸੀ, ਤੇ ਜਿਹੜੇ ਲੁਟੇਰੇ ਨੇ ਉਹ ਰਾਤ ਨੂੰ ਬਾਜੀ ਪਾਉਂਦੇ ਹੁੰਦੇ ਸੀ, ਲੋਕਾਂ ਨੂੰ ਸੱਦਦੇ ਕਿ ਬਾਜੀ ਵੇਖਣ ਆਓ, ਤੇ ਮਗਰ ਉਹਨਾਂ ਦੇ ਘਰ ਲੁੱਟ ਲੈ ਜਾਂਦੇ ਸੀ, ਪਰ ਉਹ ਬਾਜੀ ਪਾਉਣ ਵਾਲੇ ਇੱਕ ਰਾਂ ਆਉਂਦੇ ਸੀ, ਬਾਰੀ ਪਾ ਕੇ ਲੁੱਟ ਕੇ ਲੈ ਜਾਂਦੇ ਸੀ, 10-10 ਸਾਲ ਮੁੜ ਕੇ ਨਹੀਂ ਸੀ ਆਉਂਦੇ ਕਿ ਲੋਕ ਪਛਾਣ ਨਾ ਲੈਣ, ਪਰ ਅਸੀਂ ਇਹ ਮੰਨਦੇ ਹਾਂ ਕਿ ਅਸੀਂ ਉਹ ਲੋਕ ਆ ਜਿਹੜੇ ਹਰ ਸਾਲ ਬਾਅਦ ਉਹੀ ਬਾਜੀ ਪਾਉਣ ਵਾਲੇ, ਉਹੀ ਬਾਜੀ ਵੇਖਣ ਵਾਲੇ, ਔਰ ਹਰ ਸਾਲ ਉਹੀ ਲੁਟੀਚਣ ਵਾਲੇ ਆ। ਤੇ ਹਾਂਜੀ, ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੰਘਰਸ਼, ਫਿਰੋਜ਼ਪੁਰ ਤੋਂ ਸ਼ੁਰੂ ਕੀਤੀ ਹੋਈ ਮੁਹਿੰਮ ਪੂਰੇ ਪੰਜਾਬ ਦੀ ਜਾਂ ਪੂਰੇ ਭਾਰਤ ਦੀ ਮੁਹਿੰਮ ਬਣ ਸਕੂਗੀ? ਬਿਲਕੁਲ ਜੀ, ਬਿਲਕੁਲ ਬਿਲਕੁਲ, ਪੰਜਾਬ ਦੀ ਤਾਂ ਇਹ ਮੰਨ ਕੇ ਚੱਲੋ ਕਿ ਬਣ ਗਈ ਹੋਈ ਹੈ, ਜੋ ਉਹਦਾ ਰਿਸਪੋਂਸ ਮਿਲਿਆ ਨਾ ਸਾਨੂੰ, ਇਹ ਪੰਜਾਬ ਦੀ ਮੰਨੋ ਕਿ ਬਣ ਗਈ ਹੋਈ ਹੈ, ਔਰ ਹਿੰਦੁਸਤਾਨ ਦੀ ਬਣਾਉਣ ਦੀ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ, ਔਰ ਬਣੇਗੀ, ਕਿਉਂਕਿ ਇਹ ਮਤਲਬ ਫਿਰੋਜ਼ਪੁਰ ਜ਼ਿਲ੍ਹੇ ਦਾ ਕੋਈ ਇੱਕ ਕਿਸਾਨ ਜਥੇਬੰਦੀ ਦਾ ਪ੍ਰੈਜੀਡੈਂਟ ਹੈ, ਪ੍ਰਧਾਨ ਹੈ, ਇਕੱਲਾ ਉਹਦਾ ਨਹੀਂ ਸਵਾਲ, ਮਤਲਬ ਜਦੋਂ ਸਾਨੂੰ ਇਹ ਲੱਭ ਗਿਆ, ਸਾਨੂੰ ਇਹ ਤਰੀਕਾ ਲੱਭ ਗਿਆ, ਤਾਂ ਸਾਡੀ ਪੂਰੀ ਜਥੇਬੰਦੀ ਔਰ ਸਾਡੀਆਂ ਜਿਹੜੀ ਜਥੇਬੰਦੀਆਂ ਦਾ ਇੱਕ ਪੰਜਾਬ ਦੇ ਵਿੱਚ ਫਰੰਟ ਬਣਿਆ ਹੋਇਆ, ਅਸੀਂ ਠੀਕ ਰਾਹ ਨੂੰ ਅਪਣਾਉਣ ਲੱਗੇ, ਕੋਈ ਵੀ ਅਨਾਕਾਨੀ ਨਹੀਂ ਕਰਦੇ ਹਾਂ, ਔਰ ਇਹ ਰਾਹ ਸਾਨੂੰ ਠੀਕ ਲੱਗਾ, ਔਰ ਤੁਸੀਂ ਯਕੀਨ ਕਰੋ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਇਹਨੂੰ ਅਪਣਾਵਾਂਗੇ। ਇਹ ਤਾਂ ਆਪਾਂ ਅੱਜ ਗੱਲਬਾਤ ਕੀਤੀ ਆ, ਸਿਰਫ ਜਿਹੜੇ ਕਿਸਾਨੀ ਮੁੱਦੇ, ਜਿਹੜੇ ਅਹਿਮ ਮੁੱਦਾ ਜਿਹਨੂੰ ਤੁਸੀਂ ਚੱਕਿਆ ਉਹਨਾਂ ਗੱਲਬਾਤ, ਤੇ ਆਵਾਜ਼ੀ ਕੌਮ ਟੀਵੀ ਨੇ ਜਿਹੜਾ ਤੁਹਾਡਾ ਪ੍ਰੋਗਰਾਮ ਸੋਸ਼ਲ ਮੀਡੀਆ 'ਤੇ ਦੇਖਿਆ ਉਹਨੂੰ ਮੁੱਖ ਰੱਖ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਆ। ਮੈਂ ਬਹੁਤ ਸਵਾਲ ਕੀਤੇ ਆ, ਪਰ ਫਿਰ ਵੀ ਕੋਈ ਗੱਲ ਰਹਿ ਗਈ ਹੋਵੇ ਤੁਸੀਂ ਪੂਰੀ ਦੁਨੀਆਂ ਦੇ ਵਿੱਚ ਵੱਸਦੇ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦੇ ਤਾਂ ਉਹ ਜ਼ਰੂਰ ਕਹਿ ਸਕਦੇ। ਬਸ ਮੇਰਾ ਇਹ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਅਪੀਲ ਮੈਂ ਕਰਨੀ ਚਾਹਾਂਗਾ। ਹਾਂਜੀ, ਕਿ ਜਿੰਨੇ ਅੱਜ ਸਾਹਮਣੇ ਸਾਡੇ ਫਰੰਟ ਖੁੱਲ੍ਹੇ ਹੋਏ ਨੇ, ਇਹ ਸਾਰੇ ਫਰੰਟਾਂ 'ਤੇ ਲੜਾਈ ਦੇਣੀ ਸਾਨੂੰ ਪੈਣੀ ਹੈ। ਮੈਂ ਹਮੇਸ਼ਾ ਗੱਲ ਕਹੀਏ ਕਿ ਸਮਾਂ ਜਿਹੜਾ, ਸਮੇਂ ਨੂੰ ਭੁੱਖ ਲੱਗਦੀ ਹੈ, ਉਹਦਾ ਢਿੱਡ ਭਰਨਾ ਪੈਂਦਾ ਹੈ। ਸਾਡੇ ਗੁਰੂ ਨਾਨਕ ਸਾਹਿਬ ਨੇ ਜਦੋਂ ਹਜ਼ਾਰਾਂ ਕਿਲੋਮੀਟਰ ਪੈਦਲ ਕੀਤਾ, ਤਾਂ ਉਹਨਾਂ ਨੇ ਸਮੇਂ ਦੀ ਢਿੱਡ ਭਰਿਆ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਮਤਲਬ ਚਾਰ ਪੁੱਤਰਾਂ ਦੀ ਕੁਰਬਾਨੀ, ਮਾਂ ਪਿਓ ਪਰਿਵਾਰ ਦੇ 52 ਜੀ, ਉਹਨਾਂ ਨੇ ਸਮੇਂ ਦਾ ਢਿੱਡ ਭਰਿਆ। ਔਰ ਅਸੀਂ ਜਿਹੜੀ ਭਗਤ ਸਿੰਘ ਸਰਾਭਾ, ਗਦਰੀ ਬਾਬੇ, ਅਸੀਂ ਸਾਰੇ ਮੰਨਦੇ ਹਾਂ ਕਿ ਜਿਵੇਂ ਜਿਵੇਂ ਸਮੇਂ ਨੂੰ ਲੋੜ ਪਈ, ਉਹਨਾਂ ਨੇ ਸਮੇਂ ਦਾ ਢਿੱਡ ਭਰਿਆ, ਤੇ ਅੱਜ ਅਸੀਂ ਇੱਥੇ ਖੜੇ ਹੋਏ ਹਾਂ। ਪਰ ਕਿਤੇ ਨਾ ਕਿਤੇ ਸਾਡੇ ਤੋਂ ਪਿਛਲੀ ਜਨਰੇਸ਼ਨ ਸੀ 47 ਤੋਂ ਬਾਅਦ ਵਾਲੀ, ਉਹਨਾਂ ਤੋਂ ਕਿਤੇ ਨਾ ਕਿਤੇ ਘਾਟ ਰਹੀ।
ਜਿਹਦਾ ਖਮਿਆਜਾ ਅੱਜ ਸਾਨੂੰ ਜਿਹੜੇ ਅਸੀਂ ਲੋਕ ਆ ਸਾਨੂੰ ਭੁਗਤਣਾ ਪਏਗਾ। ਆਪਣੇ ਹਰਨੇਕ ਜੀ 47 ਤੋਂ ਮਗਰੋਂ ਵੀ ਮਤਲਬ ਪੰਜਾਬੀ ਸੂਬੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ, ਫਿਰ ਹੁਣ 1984 ਤੋਂ ਲੈ ਕੇ ਕਿੰਨੇ ਨੌਜਵਾਨ ਸ਼ਹੀਦ ਹੋ ਗਏ ਪੰਜਾਬ ਦੇ। ਧਰਮ ਯੁੱਧ ਮੋਰਚਾ ਜਿਹੜਾ ਲੱਗਾ ਜਿਹਦੇ ਚ 72 ਮੰਗਾਂ ਪੰਜਾਬ ਦੇ ਲੋਕਾਂ ਨਾਲ ਸੰਬੰਧਿਤ ਸੀ, ਉਹਨਾਂ ਦੀ ਗੱਲ ਤੁਸੀਂ ਕਰਦੇ ਨੀ, ਜਿਹਦੇ ਲਈ ਲੋਕ ਅੱਜ ਵੀ ਪੰਜਾਬ ਦੇ ਜੇਲ੍ਹਾਂ ਵਿੱਚ ਬੈਠੇ ਆ। ਨਹੀਂ ਨਹੀਂ ਦੇਖੋ, ਇਹ ਗੱਲ ਮੈਨੂੰ ਨਹੀਂ ਲੱਗਦਾ ਕਿ ਇਹ ਠੀਕ ਹੈ ਵੀ ਉਹਦੀ ਗੱਲ ਅਸੀਂ ਨਹੀਂ ਕਰਦੇ। ਮੇਰਾ ਕਹਿਣ ਤਾਂ ਮਤਲਬ ਸਿਰਫ ਇੰਨਾ ਸੀ ਵੀ ਕਿਤੇ ਨਾ ਕਿਤੇ ਅਸੀਂ ਜੋ ਸਮੇਂ ਦੀ ਮੰਗ ਸੀ ਉਹਦੇ ਅਨੁਸਾਰ ਨਹੀਂ ਕਰ ਸਕੇ। ਠੀਕ, ਜੋ ਸਮੇਂ ਦੀ ਮੰਗ ਸੀ ਅਸੀਂ ਉਹਦੇ ਅਨੁਸਾਰ ਨਹੀਂ ਕਰ ਸਕੇ, ਤਾਂ ਕਿ ਅੱਜ ਜਿਸ ਸਥਿਤੀ 'ਤੇ ਅਸੀਂ ਅੱਜ ਖੜੇ ਹੋਏ ਹਾਂ ਸਾਨੂੰ ਮਤਲਬ ਵੱਧ ਕਰਨਾ ਪੈ ਰਿਹਾ। ਅਸੀਂ ਮਤਲਬ ਤੁਸੀਂ ਤੁਹਾਨੂੰ ਹੋ ਸਕਦਾ ਕਿਸੇ ਨੂੰ ਲੱਗੇ, ਪਰ ਅੱਜ ਅਸੀਂ ਜੋ ਨੌਜਵਾਨ ਜੇਲ੍ਹਾਂ ਦੇ ਵਿੱਚ ਸੜਦੇ ਪਏ ਨੇ ਬਿਨਾਂ ਕਿਸਾ ਤੋਂ, ਗੱਲ ਕਿਤੇ ਵੀ ਨਹੀਂ ਹੈਗੀ ਕਿ ਅਸੀਂ ਭੁੱਲ ਗਏ ਉਹਨਾਂ ਨੂੰ। 84 ਦੇ ਵਿੱਚ ਜੋ ਹਿੰਦੁਸਤਾਨ ਜੋ ਮਤਲਬ ਪੰਜਾਬ ਸ਼ਾਸੀ ਹੰਡਾਇਆ, ਕਿਉਂਕਿ ਅਸੀਂ ਸਾਡੀ ਉਮਰ ਜਿੰਨੀ ਕੁ ਅੱਜ ਮੇਰੀ ਹੈ ਆ, ਅਸੀਂ ਉਹ ਆਪਦੇ ਪਿੰਡੇ ਤੇ ਹੰਡਾਇਆ ਹੈ। ਇਹ ਬਿਲਕੁਲ ਨਹੀਂ ਗੱਲ ਕਿ ਅਸੀਂ ਭੁੱਲ ਗਏ ਹਾਂ, ਇਹ ਬਿਲਕੁਲ ਨਹੀਂ ਗੱਲ ਕਿ ਅਸੀਂ ਉਹ ਭੁੱਲ ਗਏ ਹਾਂ। ਕਿਸੇ ਦਿਨ ਟਾਈਮ ਲੱਗੇਗਾ ਤੇ ਉਹਦੇ 'ਚ ਵੀ ਗੱਲ ਕਰਾਂਗੇ। ਤੁਹਾਡੇ ਮਨ ਦੇ ਵਿਚ ਆ ਤੇ ਇਹ ਤੁਹਾਡਾ ਆਪਣਾ ਪਲੇਟਫਾਰਮ ਆ, ਅਵਾਜੇ ਕੌਮ ਟੀਵੀ ਇੰਗਲੈਂਡ ਤੋਂ ਚੱਲਦਾ ਹੈ ਤੇ ਤੁਸੀਂ ਇਹਦੇ ਤੇ ਗੱਲ ਆਪਣੀ ਕਰ ਸਕਦੇ। ਬਸ ਜੀ ਮੈਂ ਉਹੀ ਗੱਲ ਜਿਹੜੀ ਸ਼ੁਰੂ ਕੀਤੀ ਸੀ ਕਿ ਪੰਜਾਬ ਦੇ ਜਿਹੜੇ ਖਾਸ ਕਰ ਨੌਜਵਾਨ ਨੇ, ਇੱਕ ਜਿਹੜੇ ਮੈਂ ਹਮੇਸ਼ਾ ਵੇਖਿਆ ਕਿ ਜਿਹੜੇ ਲੋਕ ਬਾਹਰ ਬੈਠੇ ਨੇ, ਹਾਂਜੀ ਮਤਲਬ ਕਿ ਜਿੰਨਾ ਦਰਦ ਇਸ ਮਿੱਟੀ ਦਾ ਉਹਨਾਂ ਦੇ ਮਨ ਵਿੱਚ ਹੈ, ਸ਼ਾਇਦ ਹੋ ਸਕਦਾ ਪੰਜਾਬ ਦੇ ਬੈਠੇ ਹੋਏ ਲੋਕਾਂ ਦਾ ਨਾ ਹੋਵੇ, ਕਿਉਂਕਿ ਇਹ ਗੱਲ ਤਾਂ ਪੱਕੀ ਨਾ, ਜਦੋਂ ਕੋਈ ਚੀਜ਼ ਖੋ ਲਈ ਜਾਂਦੀ ਉਦੋਂ ਉਹਦਾ ਕੀਮਤ ਪਤਾ ਲੱਗਦੀ ਹੈ। ਜਿਹੜੇ ਲੋਕ ਪੰਜਾਬ ਤੋਂ ਬਾਹਰ ਬੈਠੇ ਨੇ, ਅੱਜ ਜਦੋਂ ਇਹ ਮਿੱਟੀ ਖੋ ਲਈ ਗਈ ਉਹਨਾਂ ਤੋਂ, ਇਹ ਮਿੱਟੀ ਤੋਂ ਦੂਰ ਨੇ, ਤਾਂ ਉਹਨਾਂ ਨੂੰ ਇਸ ਮਿੱਟੀ ਦਾ ਦਰਦ ਪਤਾ ਲੱਗਦਾ ਹੈ, ਇਸ ਮਿੱਟੀ ਦੀ ਪੀੜ ਉਹਨਾਂ ਨੂੰ ਆਉਂਦੀ, ਇਸ ਮਿੱਟੀ ਦਾ ਦਰਦ ਮਹਿਸੂਸ ਕਰਦੇ ਨੇ। ਸੋ ਅੱਜ ਜਿਹੜੇ ਪੰਜਾਬ 'ਚ ਜਿਹੜੇ ਨੌਜਵਾਨ ਬੈਠੇ ਹੋਏ ਨੇ, ਮੈਂ ਅਪੀਲ ਉਹਨਾਂ ਨੂੰ ਕਰਾਂਗਾ ਕਿ ਜਿਵੇਂ ਸਾਡੇ ਪਾਣੀਆਂ ਦੇ ਪੇਟ ਵਿੱਚ ਯਾਰ ਅਸੀਂ ਪਿਤਾ ਕਹਿੰਦੇ ਨਾ, ਪਵਨ ਗੁਰੂ ਪਾਣੀ ਪਿਤਾ, ਤਾਂ ਸਾਡੇ ਪਿਤਾ ਦੇ ਮਤਲਬ ਖੂਨ ਦੇ ਵਿੱਚ ਜਿਸ ਤਰ੍ਹਾਂ ਜ਼ਹਿਰ ਲਾਈ ਜਾ ਰਹੀ ਹੈ, ਸਾਡੀ ਕਿਸਮਤ ਦਾ ਫੈਸਲਾ ਯੂਪੀ ਤੇ ਬਿਹਾਰ ਤੋਂ ਆਏ ਹੋਏ ਲੋਕ ਕਰਦੇ ਨੇ, ਮੰਡੀ 'ਚ ਬੈਠਾ ਹੋਇਆ ਸ਼ਾਹੂਕਾਰ ਕਰਦਾ ਹੈ। ਸੋ ਇਹ ਸਾਰੇ ਕਾਸੇ ਤੋਂ ਸਾਡੀ ਪੰਜਾਬ ਦੇ ਨੌਜਵਾਨ ਦੀ ਹਿੰਮਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਸਾਰੇ ਫਰੰਟਾਂ ਤੇ ਲੜਾਈ ਦੇਣ ਦੇ ਨਾਲੋਂ ਸਾਨੂੰ ਪਹਿਲਾਂ ਆਪਦਾ ਟੋਲਣਾ ਚਾਹੀਦਾ ਹੈ ਕਿ ਸਾਡੇ ਜੋ ਇਹ ਵੱਖ ਵੱਖ ਤਰ੍ਹਾਂ ਦੇ ਹਮਲੇ ਨੇ, ਇਹ ਕਰਨ ਵਾਲਿਆਂ ਦੀ ਹਿੰਮਤ ਕਿਵੇਂ ਪਈ, ਉਹ ਸਾਨੂੰ ਸਮਝ, ਪੰਜਾਬੀ ਨੌਜਵਾਨ ਨੂੰ, ਸਿੱਖ ਨੌਜਵਾਨ ਨੂੰ, ਸਾਡੇ ਤੇ ਇਹ ਸਭ ਕੁਛ ਕਰਨ ਵਾਲਿਆਂ ਦੀ ਹਿੰਮਤ ਤੇ ਜਿਹੜੀ, ਸਾਨੂੰ ਉਹਨੂੰ ਰੋਕਣਾ ਚਾਹੀਦਾ। ਔਰ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਕਹਾਂਗਾ ਕਿ ਜਿਹੜੀ ਲੋਕ ਪੱਖੀ ਸਿਆਸਤ ਹੈ ਉਹਨੂੰ ਸਮਝਣਾ ਔਰ ਉਹਦੇ ਦਖਲ ਦੇਣਾ ਚਾਹੀਦਾ, ਇਹ ਹੀ ਸਾਡੇ ਮਸਲਿਆਂ ਦਾ ਹੱਲ ਹੈ ਜੀ। ਬਹੁਤ ਬਹੁਤ ਹਰਨੇਕ ਜੀ, ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਫਿਰ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ, ਸਮਾਂ ਦੇਣ ਲਈ ਇੱਕ ਵਾਰੀ ਫਿਰ ਦੁਬਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।